Hello and welcome to English Learners Words Program, our mentors. प्यारे विद्यार्थियों ते अध्यापक साथियों, आज असीं तुहाडे लई लैके आए हाँ एक विशेष मुलाकात, एक अजिही शख्सियत तुहाडे रूबरू करन जा रहे हाँ जिसने एक पिंड दे आम किसान परिवार दे घर विच जन्म लैके देश दे वकारी अहुदियां ते अपनियां सेवावां निभाईयां ते देश विच ही नहीं विदेशां विच भी अपना नाम कमाया ते बहुत सारा प्यार सन्मान प्राप्त किया। इत्थों तक के देश दा बकारी सन्मान पद्म भूषण भी प्राप्त करन दा उन्हां नूं स्वाग प्राप्त होया ते अज 88 साल दी उम्र विच भी ओह शख्सियत पंजाब केंद्र यूनिवर्सिटी बठिंडा दे चांसलर ने। जी हाँ, तुसी समझ ही गए होंगे मैं किन्हां दी गल करन जा रहा। मेरी मुराद है डॉक्टर सरदारा सिंह जहल। आओ मिलते हैं डॉक्टर जहल साहब होरां नूं। डॉक्टर जहल साहब, इस मुलाकात नूं वेख रहे तमाम दर्शकां ते साडी टीम वल्लों तुहानूं सत्कार सहि सति श्री अकाल जी। जी आयां नूं जी सति श्री अकाल। आवर मेंटर्स प्रोग्राम दे विच तुहाडा हार्दिक स्वागत है। बहुत बहुत शुक्रिया। प्यारे विद्यार्थियों ते अध्यापक साथियों, जिस तरह असीं जाणदे हाँ कि डॉक्टर जहल साहब एक बहुत ही महान शख्सियत ने, इन्हां दी विद्वता अते इन्हां दे कार्ज खेतर दे नजरिए तों इन्हां दी समुची शख्सियत दे सारे पहलुओं नूं एक छोटी जिही मुलाकात दे विच मुकम्मल करना असंभव है। सो असीं डॉक्टर जहल साहब होरां दे नाल अजिहियां गल्लां करांगे, अजिहे सवाल करांगे जिन्हां दा साडे विद्यार्थी वर्ग दे लई बहुत ही अहम योगदान होवेगा ते उन्हां दी अगवाई करनगे। सो सब तो पहला मैं डॉक्टर साहब होरां नूं बेनती करदा कि वह अपने मुढ़ली पढ़ाई दे बारे विच साडे विद्यार्थियों नाल जानकारी सांझी करन। देखो जी, मुढ़ली पढ़ाई तो मैं पिंड च कीती है, प्राइमरी स्कूल च पाकिस्तान दे विच जी, और तपड़ां ते बैठ के कीती है। बोरी भी घरों लजाईदी सी जी, बस्ता बन के ते चार जमातां दी प्राइमरी हुंदी सी ते फिर उस तो बाद कोई 3-4 किल मील दे उत्ते एक बंगला हुंदा सी जिथे के 10वीं तक स्कूल हुंदा सी, उत्ते साडा इम्तिहान होया सी जी, और चार जमातां पास करके 5वीं जमात उत्ते जॉइन कीती सी। और उत्ते ओही एक पिंडां दा माहौल सीगा, लेकिन उस माहौल दे विच मैं देखिया कि टीचर्स बहुत सिंसियर हुंदे सी और बड़ी मेहनत दे नाल बच्चों नूं पढ़ाउंदे सी। उत्थे फिर मैं क्योंकि अर्ली स्टेज दे विच कोई बहुता इंटरस्ट नहीं सी जी, ते उत्थे 7वीं जमात तक मैं कोई बड़ा चंगा स्टूडेंट नहीं सी जी, और 7वीं च दरअसल मैं फेल हो गया सी। अच्छा जी। फिर उस तो बाद मेरा स्कूल बदलता गया और दूजे पासे पिंड दे, वह भी 3-4 किलोमीटर दे मील दे करीबन फासला सीगा जी, जिथे के एक बहुत अच्छे एक टीचर मिले। एक टीचर हुंदा सी सूफी मुहम्मद दीन, सानू फारसी पढ़ाउंदा हुंदा सी जी सर। उस दी इनकरेजमेंट दे नाल मतलब ऐसा अच्छा टीचर सीगा कि मैनू शाबाश दे के कुछ नहोरे मार के मैनू उन्हें पढ़ना शुरू करता जी, और मैं 8वीं जमात च बोर्ड दा स्कॉलरशिप ले लिया सी। ये डिफरेंस टीचर दा हुंदा जी जी, ते एक पासे जो टीचर सी जिन्हें मैंने बिल्कुल निकम्मा बनाता, और दूजे पासे एक टीचर सी जिसने कि मैनू एक पढ़ाई दे राह ते पाता जी जी, और वो टीचर दी फोटो हमेशा मेरे कोल रही है। और मैं समझदा कि जिन्नी मैं अचीवमेंट कीती है, जिदा कि दरख्त दी कि जड़ां हुंदियां जिन्ना मर्जी प्रफुल्लित हो जाए, जड़ां तो बगैर वो जड़ा वो नहीं प्रफुल्लित हो सकता, वो मेरी सारे कैरियर दी जड़ है जिदी मैं रिस्पैक्ट करदा, और जो उस जड़ दे उत्ते बेस के मैं जड़ा फलिया फुलिया। ये मेरी अर्ली पढ़ाई की गल है। फिर उस समय क्योंकि वह वर्नैकुलर स्कूल सीगा ते उन्हां दिनां दे विच फिर 8वीं जमात पास करके फिर सानू 2 साल लाने पैंदे सीगे, सिर्फ निर्व अंग्रेजी पढ़ाउणी पैंदी सी, उन्हूं कहिंदे सी इंग्लिश जूनियर इंग्लिश सीनियर जी, 2 साल लाने पैंदे सी। वह सिर्फ अंग्रेजी पढ़ाई जांदी सी, होर कोई सबजैक्ट नहीं पढ़ाया जांदा जी सर। ते क्योंकि मैनूं 8वीं जमात पास करन तों बाद मैनूं हटा लिया गया सी और मैं 2 साल खेती कीती अपने बाप दे नाल जी, ते पूरा हल बाया सारा सारे काम खेती दे कीते जी जी। फिर उन्होंने कुछ समझ पई ते उन्होंने मैनू मुड़ के फिर मैं वो जिहड़ी
ਜੂਨੀਅਰ ਸੀਨੀਅਰ ਸੀ ਉਹ ਇੱਕ ਸਾਲ 'ਚ ਕੀਤੀ ਅਤੇ ਫਿਰ ਮੈਂ ਨੌਵੀਂ ਜਮਾਤ ਵਿੱਚ ਫਿਰ ਉੱਥੇ ਸਾਡੇ ਤਹਿਸੀਲ ਸੀ ਜੜ੍ਹਾਂ ਵਾਲਾ ਉੱਥੇ ਗੌਰਮੈਂਟ ਸਕੂਲ ਵਿੱਚ ਮੈਂ ਪੜ੍ਹਿਆ ਤੋ ਦਸਵੀਂ 'ਚ ਪੜ੍ਹਦਾ ਜਦੋਂ ਪਾਰਟੀਸ਼ਨ ਹੋ ਗਈ ਅਤੇ ਪਾਰਟੀਸ਼ਨ ਤੋਂ ਬਾਅਦ ਫਿਰ ਅਸੀਂ ਇੱਧਰ ਆ ਗਏ ਉਹ ਤਾਂ ਖੈਰ ਲੰਮੀ ਕਹਾਣੀ ਹੈ ਜੋ ਕੁਛ ਹੋਇਆ ਉੱਥੇ ਜੀ ਫਿਰ ਇੱਥੇ ਆ ਕੇ ਦਸਵੀਂ ਦਾ ਇਮਤਿਹਾਨ ਮੈਂ ਦੁਆਬਾਰੀਆ ਸਕੂਲ ਨੂਰ ਮਹਿਲ ਦਿੱਤਾ ਜੀ ਔਰ ਕਿਉਂਕਿ ਇੱਕ ਕਿਸਮ ਦੀ ਚਿੰਗ ਫੁੱਟ ਚੁੱਕੀ ਸੀ ਇਨੀਸ਼ੀਏਟਿਵ ਦਿੱਤਾ ਸੀ ਉਸ ਟੀਚਰ ਨੇ ਤੋ ਮੈਂ ਦਸਵੀਂ ਜਮਾਤ ਦੇ ਵਿੱਚ ਬਹੁਤ ਅੱਛੇ ਨੰਬਰ ਲੈ ਕੇ ਪੁਜ਼ੀਸ਼ਨਾਂ ਲੈ ਕੇ ਪਾਸ ਹੋਇਆ ਜਿੱਥੇ ਮੈਨੂੰ ਕਿ ਗੌਰਮੈਂਟ ਫਿਰ ਅੱਗੇ ਪੜ੍ਹਨ ਵਾਸਤੇ ਵੀ ਸਕੋਲਰਸ਼ਿਪ ਮਿਲ ਗਿਆ ਇਹ ਮੇਰੀ ਮੁੱਢਲੀ ਪੜ੍ਹਾਈ ਸੀ ਲੇਕਿਨ ਉਸ ਪੜ੍ਹਾਈ ਦੇ ਵਿੱਚ ਬੜੀ ਸਾਦੀ ਸੀ ਉਹ ਕਈ ਵਾਰੀ ਪੈਰੀ ਜੁੱਤੀ ਵੀ ਨਹੀਂ ਸੀ ਹੁੰਦੀ ਅਤੇ ਬੱਚਿਆਂ ਨੂੰ ਖੇਡਦੇ ਚਲੇ ਜਾਣਾ ਖੇਡਦੇ ਚਲੇ ਜਾ ਅੱਜ ਦਾ ਸੀਗਾ ਅਤੇ ਬਚਪਨ ਜਿਹੜਾ ਸੀਗਾ ਬਹੁਤ ਸੁਹਾਣਾ ਸੀ ਇਸ ਮਤਲਬ ਅੱਜ ਦੇ ਪ੍ਰੈਸ਼ਰ ਨਹੀਂ ਸੀ ਕਿਤਾਬਾਂ ਦੇ ਅਤੇ ਟੀਚਰ ਬੜੇ ਸਿੰਸੀਅਰ ਸੀਗੇ ਅਤੇ ਪੜ੍ਹਾਈ ਜਿਹੜੀ ਪਿੰਡਾਂ ਦੀ ਔਰ ਸ਼ਹਿਰਾਂ ਦੀ ਬਰਾਬਰ ਹੁੰਦੀ ਸੀ ਅਤੇ ਪਿੰਡਾਂ ਦੇ ਵਿੱਚ ਜਿਹੜੇ ਟੀਚਰ ਸੀ ਉਹ ਬੜੇ ਸਿੰਸੀਅਰ ਹੁੰਦੇ ਸੀ ਸ਼ਹਿਰਾਂ ਨਾਲੋਂ ਇਸ ਕਰਕੇ ਪਿੰਡਾਂ ਦੇ ਬੱਚੇ ਜਿਹੜੇ ਉਹ ਐਕਸੈਲ ਕਰ ਜਾਂਦੇ ਸੀ ਸੋ ਮੈਂ ਸਮਝਦਾ ਕਿ ਸਾਰਾ ਕੁਝ ਡਿਪੈਂਡ ਕਰਦਾ ਟੀਚਰ 'ਤੇ ਕਿ ਉਹ ਆਪਣੇ ਸਟੂਡੈਂਟਸ ਨੂੰ ਕਿਸ ਪਾਸੇ ਲਿਜਾਂਦਾ ਜਾਂ ਕਿਸ ਪਾਸੇ ਨਹੀਂ ਲਿਜਾਂਦਾ ਬਿਲਕੁਲ ਸੋ ਜੇ ਅੱਛੇ ਟੀਚਰ ਮਿਲ ਜਾਣ ਤਾਂ ਸਟੂਡੈਂਟਸ ਅੱਛੇ ਬਣ ਜਾਂਦੇ ਆ ਜੀ ਜੇ ਟੀਚਰ ਅੱਛਾ ਨਾ ਮਿਲੇ ਤਾਂ ਕਈ ਵਾਰੀ ਚੰਗੇ ਵੀ ਟੈਲੈਂਟਡ ਬੱਚੇ ਜਿਹੜੇ ਆ ਉਹ ਰਹਿ ਜਾਂਦੇ ਆ ਜੀ ਸਰ ਬਿਲਕੁਲ ਜੀ ਡਾਕਟਰ ਸਾਹਿਬ ਹੋਰਾਂ ਨੇ ਕਿਹਾ ਕਿ ਬੱਚੇ ਦੀ ਸ਼ਖਸੀਅਤ ਨੂੰ ਨਿਖਾਰਨ ਦੇ ਵਿੱਚ ਇੱਕ ਅਧਿਆਪਕ ਦਾ ਬੜਾ ਵੱਡਾ ਯੋਗਦਾਨ ਹੁੰਦਾ ਅਤੇ ਡਾਕਟਰ ਜੌਹਲ ਸਾਹਿਬ ਵੀ ਜਿੱਦਾਂ ਦੱਸਿਆ ਇਹਨਾਂ ਨੇ ਸੱਤਵੀਂ ਦੇ ਵਿੱਚੋਂ ਇਹ ਫੇਲ ਹੋ ਗਏ ਸੀ ਫਿਰ ਵਿੱਚ ਦੀ ਹਟ ਵੀ ਗਏ ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣੀ ਪੜ੍ਹਾਈ ਸ਼ੁਰੂ ਕੀਤੀ ਅਤੇ ਫਿਰ ਵਧੀਆ ਪੁਜੀਸ਼ਨ ਦੇ ਨਾਲ ਇਹਨਾਂ ਨੇ ਵਧੀਆ ਨੰਬਰ ਲੈ ਕੇ ਆਪਣੀ ਪੜ੍ਹਾਈ ਮੁਕੰਮਲ ਕੀਤੀ ਸੋ ਇਸ ਤੋਂ ਉਪਰੰਤ ਅਸੀਂ ਜਾਣਨਾ ਚਾਹਾਂਗੇ ਡਾਕਟਰ ਸਾਹਿਬ ਹੋਰਾਂ ਨੇ ਉਚੇਰੀ ਵਿੱਦਿਆ ਕਿੱਥੋਂ ਗ੍ਰਹਿਣ ਕੀਤੀ ਅਤੇ ਉਸ ਸਮੇਂ ਦੇ ਇਹਨਾਂ ਦੇ ਕੀ ਤਜਰਬੇ ਰਹੇ ਉਚੇਰੀ ਵਿੱਦਿਆ ਜਿਹੜੀ ਆ ਉਹ ਮੈਂ ਪੰਜਾਬ ਕਾਲਜ ਆਫ ਐਗਰੀਕਲਚਰ ਤੋਂ ਉਸ ਵੇਲੇ ਯੂਨੀਵਰਸਿਟੀ ਨਹੀਂ ਸੀ ਹੁੰਦੀ ਜੀ ਉਦੋਂ ਗੌਰਮੈਂਟ ਐਗਰੀਕਲਚਰ ਕਾਲਜ ਹੁੰਦਾ ਸੀ ਜੀ ਸਰ ਇਹ 1948 ਦੇ ਵਿੱਚ ਫਿਰ ਮੈਂ ਉੱਥੇ ਦਾਖਲ ਹੋਇਆ 52 ਦੇ ਵਿੱਚ ਮੈਂ BSc ਐਗਰੀਕਲਚਰ ਕੀਤੀ ਜੀ ਔਰ ਉਸ ਦੌਰਾਨ ਥੋੜ੍ਹਾ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ 'ਚ ਬਹੁਤ ਫਰਕ ਪਿਆ ਕਿਉਂਕਿ ਮੈਂ ਜਿੰਨੇ ਵੀ ਮੈਂ ਆਪਣੇ ਸਟੂਡੈਂਟਸ ਨੂੰ ਵੀ ਇਹ ਕਹਿਣਾ ਕਿ ਨੇੜੇ ਕਿਤਾਬ ਦੇ ਕੀੜੇ ਨਹੀਂ ਹੋਣਾ ਚਾਹੀਦਾ ਔਰ ਜਿਹੜੀਆਂ ਤੁਹਾਨੂੰ ਜਿੰਨੀਆਂ ਵੀ ਐਕਸਟਰਾ ਕਰਿਕੁਲਰ ਐਕਟੀਵਿਟੀਜ਼ ਹੁੰਦੀਆਂ ਨੇ ਕੋਈ ਗੇਮਾਂ ਹੋਣ NCC ਹੋਵੇ NSS ਹੋਵੇ ਇਹਨਾਂ ਵਿੱਚ ਜਿੰਨਾ ਹਿੱਸਾ ਤੁਸੀਂ ਲਓਗੇ ਓਨੀ ਤੁਹਾਡੀ ਪਰਸਨੈਲਿਟੀ ਡਿਵੈਲਪਮੈਂਟ ਹੋਊਗੀ ਦੂਜੀ ਹੈ ਕਿ ਜਦ ਤੁਸੀਂ ਆਪਣੇ ਗ੍ਰੈਜੂਏਟ 'ਚ ਕਰਦੇ ਹੋ ਇੱਕ ਤਾਂ ਤੁਹਾਡਾ ਸਬਜੈਕਟ ਹੈ ਲੇਕਿਨ ਉਸ ਤੋਂ ਬਾਹਰ ਜਾ ਕੇ ਜੇ ਫਰਜ਼ ਕੀਤਾ ਸਾਇੰਸ ਵਾਲੇ ਸਟੂਡੈਂਟ ਹੈ ਉਹਨਾਂ ਨੂੰ ਆਰਟ ਔਰ ਲਿਟਰੇਚਰ ਦੀ ਵੀ ਥੋੜ੍ਹੀ ਬਹੁਤੀ ਪੜ੍ਹਨਾ ਚਾਹੀਦਾ ਔਰ ਜਿਹੜੇ ਆਰਟਸ ਵਾਲੇ ਸਟੂਡੈਂਟਸ ਹੈ ਉਹਨਾਂ ਨੂੰ ਵੀ ਜਿਹੜੀ ਈਜ਼ੀ ਸਾਇੰਸ ਹੈ ਉਹਨੂੰ ਪੜ੍ਹਨਾ ਚਾਹੀਦਾ ਤੋ ਉਹਦੇ ਨਾਲ ਤੁਹਾਡੀ ਜਿਹੜੀ ਪਰਸਨ ਦੀ ਡਿਵੈਲਪਮੈਂਟ ਬਹੁਤ ਵਾਈਡ ਹੋ ਜਾਂਦੀ ਹੈ ਸੋ ਮੈਂ ਇਹ ਕੰਮ ਕੀਤਾ BSc ਲੈਵਲ ਤੱਕ ਮੈਂ ਪੜ੍ਹਾਈ ਦੇ ਨਾਲ ਨਾਲ NCC ਮੇਰਾ ਮੇਜਰ ਸਬਜੈਕਟ ਸੀਗਾ ਅਤੇ NCC ਦੇ ਵਿੱਚ ਮੈਂ ਪੰਜਾਬ 'ਚੋਂ ਪਹਿਲਾ ਸੀਗਾ ਸੀਨੀਅਰ ਅੰਡਰਸਰ ਜਿਹੜਾ ਬਣਿਆ ਸੀ ਸੀ ਸਰਟੀਫਿਕੇਟ ਕਰਕੇ ਔਰ 1952 ਦੀ ਜਿਹੜੀ ਰਿਪਬਲਿਕ ਡੇ ਪਰੇਡ ਸੀ ਉੱਥੇ ਮੈਂ ਸਾਰੇ ਹਿੰਦੁਸਤਾਨ ਦੀ ਟੋਲੀ ਨੂੰ ਆਪਣੇ NCC ਨੂੰ ਲੀਡ ਕੀਤਾ ਸੀ ਔਰ ਮੈਨੂੰ ਉਹਦੇ ਵਿੱਚ ਆਈ ਵਾਜ਼ ਡਿਕਲੇਅਰਡ ਬੈਸਟ ਕੈਡਿਟ ਆਫ ਇੰਡੀਆ ਤੋ ਮੈਂ ਸਾਰਾ ਆਈ ਵਾਜ਼ ਹੈਡਿੰਗ ਟੂਵਰਡਸ ਆਪਣਾ ਆਰਮੀ ਵਿੱਚ ਜਾਣ ਦਾ ਸੀਗਾ ਪਰ ਕੁਛ ਕਾਰਨਾਂ ਕਰਕੇ ਮੈਂ ਆਰਮੀ 'ਚ ਨਹੀਂ ਜਾ ਸਕਿਆ ਲੇਕਿਨ ਉਹਦਾ ਮੈਨੂੰ ਫਾਇਦਾ ਬਹੁਤ ਹੋਇਆ NCC ਦਾ ਕਿ ਉਹ ਲਾਈਫ ਤੁਹਾਡੀ ਡਿਸਿਪਲਿਨ ਬਣ ਗਈ ਔਰ ਟਾਈਮ ਦੀ ਕਦਰ ਹੋਣ ਲੱਗ ਪਈ ਤੋ ਉਹਦੇ ਨਾਲ ਇਹ ਟ੍ਰੇਨਿੰਗ ਜਿਹੜੀ ਮੈਨੂੰ ਬਹੁਤ ਅੱਛੀ ਰਿਚ ਆਈ ਕਿ ਮੈਂ ਆਰਮੀ 'ਚ ਨਹੀਂ ਜਾ ਸਕਿਆ ਫਿਰ ਉਦੋਂ ਬਾਅਦ ਸਮਰੱਥਾ ਇੰਨੀ ਨਹੀਂ ਸੀ ਕਿ ਮੈਂ ਕਾਲਜ ਦੇ ਵਿੱਚ ਮਾਸਟਰ ਡਿਗਰੀ ਕਰਦਾ ਜਾਂ PhD ਕਰਦਾ ਕਿਉਂਕਿ ਅਸੀਂ ਪਾਕਿਸਤਾਨ ਤੋਂ ਲੁੱਟ ਪੁੱਟ ਕੇ ਆਏ ਸੀਗੇ ਉਨੀ ਸਮਰੱਥਾ ਨਹੀਂ ਸੀ ਆਪਣੇ ਗਹਿਣੇ ਗੁਣੇ ਵੇਚ ਕੇ ਮੈਂ ਤਾਂ ਦਾਖਲਾ ਲਿਆ ਸੀਗਾ ਕੁਦਰਤੀ ਸਕਾਲਰਸ਼ਿਪ ਸੀ ਥੋੜ੍ਹਾ ਬਹੁਤਾ ਮਿਲ ਗਿਆ ਅਤੇ ਨਾਲ ਇੱਕ ਗੌਰਮੈਂਟ ਨੇ ਉਦੋਂ ਤੱਕ ਵੀ ਦਿੱਤੀ ਹੁੰਦੀ ਸੀ ਪੜ੍ਹਨ ਵਾਸਤੇ ਉਹਦੇ ਨਾਲ ਸਾਰਾ BSc ਕਰ ਲਈ ਉਦੋਂ ਸਰਵਿਸ ਕਰਨੀ ਸ਼ੁਰੂ ਕਰਤੀ ਐਜ਼ ਐਗਰੀਕਲਚਰ ਇੰਸਪੈਕਟਰ ਉਹਦੇ ਦੌਰਾਨ ਹੀ ਫਿਰ ਮੈਂ ਕਿਉਂਕਿ ਸਬਜੈਕਟ ਇਕਨੋਮਿਕਸ ਦਾ ਮੈਂ ਚੂਜ਼ ਕੀਤਾ ਹਾਲਾਂਕਿ BSc ਵਿੱਚ ਮੇਰੀ ਐਂਟੋਮੋਲੋਜੀ ਮੇਜਰ ਸਬਜੈਕਟ ਸੀਗਾ ਜਿਹਦੇ ਵਿੱਚ ਕੈਮਿਸਟਰੀ ਵੀ ਪੜ੍ਹੀ ਸੀ ਬੋਟਨੀ ਵੀ ਪੜ੍ਹੀ ਸੀ ਫਿਜ਼ਿਕਸ ਵੀ ਪੜ੍ਹੀ ਸੀ ਪਰ ਮੇਜਰ ਸਬਜੈਕਟ ਮੈਂ ਐਂਟੋਮੋਲੋਜੀ ਦਾ ਸੀ ਅਤੇ ਲੇਕਿਨ ਉਹਨੂੰ ਮੈਂ ਕੰਟੀਨਿਊ ਨਹੀਂ ਸੀ ਕਰ ਸਕਦਾ ਕਿਉਂ ਲਈ ਲੈਬੋਰਟਰੀ ਚਾਹੀਦੀ ਸੀ ਸੋ ਫਿਰ ਮੈਂ ਮਾਸਟਰਸ ਡਿਗਰੀ ਜਿਹੜੀ ਆ ਉਹ ਇਕਨੋਮਿਕਸ ਵਿੱਚ ਪ੍ਰਾਈਵੇਟਲੀ ਕੀਤੀ ਪਹਿਲਾਂ ਕੀਤੀ MSc ਐਗਰੀਕਲਚਰ ਇਕਨੋਮਿਕਸ
ਮਾਸਟਰ ਆਫ ਸਾਇੰਸ ਦੀ ਜੀ ਤੇ ਉਹ ਵੀ ਇੱਕ ਪਿੰਡ ਦੇ ਪਿੰਡਾਂ ਲੈ ਕੇ ਪੰਜ ਸੱਤ ਪਿੰਡ ਲੈ ਕੇ ਉਹਨਾਂ ਨੇ ਸਰਵੇ ਕਰਕੇ ਥੀਸਿਸ ਲਿਖਿਆ ਸੀ ਜੀ ਫਿਰ ਉਹਦੇ ਨਾਲ ਹੀ ਉਸੇ ਸਾਲ ਫਿਰ ਮੈਂ ਕਿਉਂਕਿ ਦੋ ਪਰਚੇ ਸਾਂਝੇ ਸੀਗੇ ਇੱਕ ਸਟੈਟਿਸ ਦਾ ਇੱਕ ਥਿਊਰੀ ਦਾ ਜੀ ਤਾਂ ਫਿਰ ਮੈਂ ਐਮ ਏ ਦਾ ਵੀ ਇਮਤਿਹਾਨ ਉਸੇ ਸਾਲ ਦੇ ਦਿੱਤਾ ਸੀ ਸੋ 21 ਸਾਲ ਦੇ ਵਿੱਚ ਮੈਂ ਐਮ ਐਸ ਸੀ ਐਗਰੀਕਲਚਰ ਇਕਨੋਮਿਕਸ ਐਮ ਏ ਇਕਨੋਮਿਕਸ ਕਰ ਲਈ ਸੀ ਜੀ ਸਰ ਇਹ 1956 ਦੀ ਗੱਲ ਹੈ ਜੀ ਜੀ ਫਿਰ ਮੇਰੀ ਸਰਵਿਸ ਥੋੜ੍ਹੀ ਕੰਟੀਨਿਊ ਰਹੀ ਅਤੇ ਕਰਕੇ ਫਿਰ ਮੈਂ ਜਦ ਪੰਜਾਬ ਬਣ ਗਿਆ ਪੈਪਸੂ ਦੀ ਸਰਵਿਸ ਮੇਰੀ ਸ਼ੁਰੂ ਹੋਈ ਸੀ ਜੀ ਤਾਂ ਪੰਜਾਬ 'ਚ ਆ ਗਿਆ ਤਾਂ ਫਿਰ ਉੱਥੋਂ ਆ ਕੇ ਮੈਂ ਆਪਣੇ ਸਬਜੈਕਟ ਇਕਨੋਮਿਕਸ ਵਿੱਚ ਪਿਆ ਔਰ ਉਦੋਂ ਜ਼ਮਾਨਾ ਸੀਗਾ ਕਿ ਤਬਦਾਲੇ ਬੜੇ ਹੁੰਦੇ ਸੀ ਮੈਂ ਹਰ ਬਰਾਜ ਦੇ ਵਿੱਚ ਇੱਕ ਬੀ ਕੀਪਿੰਗ ਦੀ ਵੀ ਟ੍ਰੇਨਿੰਗ ਲਈ ਲੋਕਸ ਕੰਟਰੋਲ 'ਚ ਵੀ ਕੰਮ ਕੀਤਾ ਪਲਾਂਟ ਪ੍ਰੋਡਕਸ਼ਨ ਵੀ ਕੰਮ ਕੀਤਾ ਹਾਰਟੀਕਲਚਰ ਨਰਸਰੀ 'ਚ ਵੀ ਕੰਮ ਕੀਤਾ ਅਤੇ ਇੱਕ ਐਕਸਟੈਂਸ਼ਨ ਆਫਿਸਰ ਤੌਰ 'ਤੇ ਵੀ ਕੰਮ ਕੀਤਾ ਮੇਜ਼ ਬਰੀਡਿੰਗ 'ਚ ਵੀ ਕੰਮ ਕੀਤਾ ਕੋਟਨ ਬਰੀਡਿੰਗ 'ਚ ਵੀ ਕੰਮ ਕੀਤਾ ਮਾਰਕੀਟ ਇੰਟੈਲੀਜੈਂਸ ਵੀ ਕੀਤਾ ਰੇਡੀਓ 'ਤੇ ਵੀ 2 ਸਾਲ ਮੈਂ ਸਵਾਲਾਂ ਦੇ ਜਵਾਬ ਦਿੰਦਾ ਰਿਹਾ ਜਿਹੜਾ ਬੰਦਾ ਸੀਗਾ ਅਤੇ ਫਿਰ ਇੱਕ ਫਾਰਮ ਮੈਨੇਜਰੀ ਮੈਂ ਦੋ ਸਾਲ ਕੀਤੀ ਜਿੱਥੇ ਕਿ ਪੋਟੈਟੋ ਗਰੋ ਕੀਤੇ ਸੀਗੇ ਧੋਗੜੀ ਫਾਰਮ 'ਤੇ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਚੰਡੀਗੜ੍ਹ ਬਾਈ ਚਾਂਸ ਇੱਕ ਪ੍ਰੋਫੈਸਰ ਸੀ ਅਮੈਰੀਕਨ ਉਹਦੇ ਨਾਲ ਮੁਲਾਕਾਤ ਹੋ ਗਈ ਮੇਰੀ ਉਹਨਾਂ ਨੇ ਮੈਨੂੰ ਸਕਾਲਰਸ਼ਿਪ ਦੇ ਕੇ ਰਿਸਰਚ ਮੈਥਡ ਦੀ ਟ੍ਰੇਨਿੰਗ ਦੇ ਦਿੱਤੀ ਉੱਥੇ ਚੰਡੀਗੜ੍ਹ 'ਚ ਉੱਥੇ ਪੀ ਈ ਡੀ ਲਈ ਮੈਂ ਦਾਖਲ ਹੋ ਗਿਆ ਅਤੇ ਮੀਨ ਵਾਈਲ ਮੈਨੂੰ ਇੱਥੇ ਅਪੁਆਇੰਟਮੈਂਟ ਅਸਿਸਟੈਂਟ ਪ੍ਰੋਫੈਸਰ ਦੀ ਮਿਲ ਗਈ ਐਗਰੀਕਲਚਰ ਕਾਲਜ ਹੁੰਦਾ ਸੀ ਉਦੋਂ ਕੋਈ ਯੂਨੀਵਰਸਿਟੀ ਨਹੀਂ ਸੀ ਸੋ ਮੈਂ ਇੱਥੇ ਜੁਆਇਨ ਕਰ ਗਿਆ ਹੌਲੀ ਹੌਲੀ ਥੀਸਿਸ ਲੈ ਕੇ 1965 ਦੇ ਵਿੱਚ ਮੈਂ ਉਹ ਥੀਸਿਸ ਸਬਮਿਟ ਕਰਕੇ ਪੀ ਐਚ ਡੀ ਕਰ ਲਈ ਅਤੇ ਫਿਰ ਮੈਂ ਇੱਥੇ ਜੁਆਇਨ ਕਰ ਗਿਆ ਐਮ ਐਸ ਸੀ ਆਪਣੇ ਸੋਰੀ ਕਾਲਜ ਆਫ ਐਗਰੀਕਲਚਰ 'ਚ ਇਹ ਮੁੜ ਕੇ ਯੂਨੀਵਰਸਿਟੀ ਬਣ ਗਈ ਔਰ 1965 ਦੇ ਜਾਂ 1964 ਦੇ ਸ਼ੁਰੂ 'ਚ ਮੈਂ ਪ੍ਰੋਫੈਸਰ ਨਾਲ ਹੈੱਡ ਬਣ ਗਿਆ ਸੀ ਇਸ ਯੂਨੀਵਰਸਿਟੀ ਦਾ ਇਹ ਮੇਰਾ ਅਰਲੀਅਰ ਕੈਰੀਅਰ ਹੈ ਡਾ ਸਾਹਿਬ ਐਸੇ ਤੁਸੀਂ ਆਪਣੇ ਗੱਲਬਾਤ ਦੇ ਵਿੱਚ ਜ਼ਿਕਰ ਕੀਤਾ ਕੁਝ ਅਧਿਆਪਕ ਸਹਿਬਾਨ ਦਾ ਅਤੇ ਇਹਨਾਂ ਤੋਂ ਬਿਨਾਂ ਕਿਸੇ ਹੋਰ ਸ਼ਖਸੀਅਤ ਦਾ ਤੁਹਾਡੇ ਉੱਪਰ ਖਾਸ ਕੋਈ ਪ੍ਰਭਾਵ ਪਿਆ ਹੋਵੇ ਜੇ ਸਦਕਾ ਤੁਸੀਂ ਆਪਣੀ ਇਸ ਲਾਈਨ ਨੂੰ ਚੁਣਿਆ ਦੇਖੋ ਲਾਈਨ ਜਿਹੜਾ ਚੁਣਨ ਦਾ ਸਵਾਲ ਹੈ ਇਹ ਤਾਂ ਉਸ ਵੇਲੇ ਦੇ ਸਰਕਮਸਟਾਂਸ ਨੂੰ ਆ ਕਿਸੇ ਨੇ ਸੁਜੈਸਟ ਨਹੀਂ ਕੀਤਾ ਹੈ ਜੀ ਕਿਉਂਕਿ ਮੇਰੀ ਸਮਰੱਥਾ ਹੀ ਨਹੀਂ ਸੀ ਜਿਹੜੀ ਜਦ ਐਂਟੋਮੋਲੋਜੀ ਮੇਸ ਕਰਕੇ ਲਈ ਸੀ ਕਿ ਉਹ 'ਚ ਨੌਕਰੀ ਮਿਲ ਜਾਂਦੀ ਸੀ ਜੀ ਸਰ ਸੌਖੀ ਜੀ ਲੇਕਿਨ ਉਹ ਵੀ ਫਿਰ ਵੀ ਸਾਲ ਭਰ ਨੌਕਰੀ ਨਹੀਂ ਸੀ ਮਿਲੀ ਜੀ ਅਤੇ ਉਹ ਮੈਂ ਕਿਸੇ ਟੀਚਰ ਦਾ ਕੰਮ ਕੀਤਾ ਸਾਲ ਭਰ ਵੀ ਕਿ ਸਕੂਲ 'ਚ ਕਰਦੇ ਰਹੇ ਜੀ ਫਿਰ ਜਦ ਇਹ ਸਰਵਿਸ ਮਿਲੀ ਤਾਂ ਉਦੋਂ ਬਾਅਦ ਫਿਰ ਐਗਰੀਕਲਚਰ ਡਿਪਾਰਟਮੈਂਟ 'ਚ ਆ ਗਿਆ ਜੀ ਜਿੱਥੋਂ ਤੱਕ ਟੀਚਰਾਂ ਦਾ ਸਵਾਲ ਹੈ ਬਹੁਤ ਸਾਰੇ ਉਸਤਾਦਾਂ ਨਾਲ ਵਾਹ ਪਿਆ ਲੇਕਿਨ ਮੈਂ 2 ਟੀਚਰਸ ਨੂੰ ਬਹੁਤਾ ਰੈਕੋਗਨਾਈਜ਼ ਕਰਦਾ ਜਿਹਨਾਂ ਕਰਕੇ ਮੈਨੂੰ ਜ਼ਿੰਦਗੀ ਦਾ ਮੋੜ ਜਿਹੜਾ ਮਿਲਿਆ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਸੂਫੀ ਮੁਹੰਮਦ ਦੀਨ ਸਾਨੂੰ ਫਾਰਸੀ ਪੜ੍ਹਾਉਂਦੇ ਹੁੰਦੇ ਸੀ ਜੀ ਬੜਾ ਬੰਦਾ ਜਿਹੜਾ ਸੁਲਝਿਆ ਇਨਸਾਨ ਸੀਗਾ ਜੀ ਉਹ ਸਾਨੂੰ ਸਵੇਰੇ ਜਾਂ ਪਹਿਲੀ ਕਲਾਸ ਦੇ ਵਿੱਚ ਸਾਨੂੰ ਆ ਕੇ 10 ਕਸਮਾਂ ਚੁਕਾਉਂਦੇ ਹੁੰਦੇ ਸੀ ਅੱਛਾ ਜੀ ਮੈਂ ਇਮਾਨਦਾਰ ਰਹੂੰਗਾ ਮੈਂ ਬੇਈਮਾਨੀ ਨਹੀਂ ਕਰੂੰਗਾ ਕਿਸੇ ਸੇ ਮੈਂ ਕਿਸੇ ਕਾ ਹੱਕ ਨਹੀਂ ਚੀਨੂੰਗਾ ਮੈਂ ਦੇਸ਼ ਕੀ ਪ੍ਰਤੀ ਵਫਾਦਾਰ ਰਹੂੰਗਾ ਇਹ ਮੈਂ ਆਪਣੇ ਮਾਂ ਬਾਪ ਕੀ ਇੱਜ਼ਤ ਕਰੂੰਗਾ ਜੀ ਸਾਨੂੰ 2 ਸਾਲ ਲਗਾਤਾਰ ਸਵੇਰ ਨੂੰ ਉਹ 10 ਕਸਮਾਂ ਸਿਖਾਉਂਦੇ ਸੀਗੇ ਜੀ ਔਰ ਉਹਨਾਂ ਦਾ ਅਸਰ ਦੇਖੋ ਬੱਚੇ ਦੇ ਉੱਤੇ 2 ਸਾਲ ਤੁਸੀਂ ਰੋਜ਼ ਸਵੇਰ ਨੂੰ ਇਹ ਸ਼ਬਦ ਲੈਂਦੇ ਹੋ ਜਾਂ ਕਸਮ ਕਰਨੇ ਹੋ ਉਹ ਤੇ ਇਫੈਕਟ ਤਾਂ ਹੁੰਦਾ ਹੀ ਹੈ ਨਾ ਲੇਕਿਨ ਅੱਜ ਦਾ ਟੀਚਰ ਜਿਹੜਾ ਬਦਕਿਸਮਤੀ ਹੈ ਕਿ ਆਪਣੇ ਸਬਜੈਕਟ ਤੋਂ ਬਾਹਰ ਨਹੀਂ ਜਾਂਦਾ ਔਰ ਬੱਚੇ ਦਾ ਕਰੈਕਟਰ ਬਿਲਡ ਨਹੀਂ ਕਰਦਾ ਇਹ ਮੈਂ ਸਮਝਦਾ ਕਿ ਜਿਹੜੀ ਉਹ ਬੇਸਿਕ ਉਹਨਾਂ ਦੀ ਇਸ ਕਰਕੇ ਉਹ ਟੀਚਰ ਸਾਰੀ ਉਮਰ ਮੇਰੀ ਟੇਬਲ ਦੇ ਉੱਤੇ ਉਹਦਾ ਉਹਨਾਂ ਦਾ ਫੋਟੋ ਰਹੀ ਹੈ ਔਰ ਮੈਂ ਪਾਕਿਸਤਾਨ ਜਾ ਕੇ 30 ਸਾਲਾਂ ਬਾਅਦ ਉਹਨਾਂ ਦੇ ਨਾਂ ਦੇ ਉੱਤੇ ਇੱਕ ਸਕਾਲਰਸ਼ਿਪ ਉੱਥੇ ਇੰਸਟੀਟਿਊਟ ਕੀਤਾ ਸੀ ਉਹ 4 ਲੱਖ ਰੁਪਇਆ ਮੈਂ ਉੱਥੇ ਦੇ ਕੇ ਸੂਫੀ ਮੁਹੰਮਦ ਦੀਨ ਮੈਰਿਟ ਸਕਾਲਰਸ਼ਿਪ ਉਹ ਸਕੂਲ ਦਿੱਤਾ ਸੀ ਅੱਜ 8 ਸਕਾਲਰਸ਼ਿਪ ਚੱਲ ਰਹੇ ਨੇ ਉਹਦੇ ਜਿਹੜਾ ਵੀ ਬੱਚਾ 8ਵੀਂ ਚੋਂ ਨੰਬਰ ਚੰਗੇ ਲੈ ਕੇ ਜਾਂਦਾ ਫਸਟ ਆਉਂਦਾ 2 ਉੱਪਰਲੇ ਫਸਟ ਹੁਣ 9ਵੀਂ 10ਵੀਂ ਦਾ ਸਕਾਲਰਸ਼ਿਪ ਜੋ 10ਵੀਂ ਚੋਂ ਆਉਂਦਾ ਉਹਨੂੰ 11ਵੀਂ 12ਵੀਂ ਦਾ ਸਕਾਲਰਸ਼ਿਪ 8 ਸਕਾਲਰਸ਼ਿਪ ਐਟ ਏ ਟਾਈਮ ਚਲੇ ਜਾ ਰਿਹਾ ਉਹ ਪੈਸੇ ਥੋੜ੍ਹੇ ਜਿਹਾ ਘੱਟ ਸੀਗੇ ਫਿਰ ਮੈਂ ਹੋਰ ਇੱਥੋਂ ਭੇਜੇ ਸੋ ਇੱਕ ਕਾਰਪਸ ਬਣਿਆ ਕੰਟੀਨਿਊਸ ਚੱਲਦਾ ਰਹੇਗਾ ਜਿਸ ਨਾਲ ਉਹ ਟੀਚਰ ਦੀ ਮਤਲਬ ਇੱਕ ਰੈਕੋਗਨੀਸ਼ਨ ਹੈ ਜਿਹੜਾ ਕਿ ਬੰਗਾਰ ਟੀਚਰਸ ਨੂੰ ਵੀ ਆ ਔਰ ਸਟੂਡੈਂਟਸ ਨੂੰ ਵੀ ਆ ਕਿ ਟੀਚਰ ਦੀ ਇੱਜ਼ਤ ਕਿੱਦਾਂ ਕਰਨੀ ਆ ਔਰ ਟੀਚਰ ਵਾਸਤੇ ਕਿ ਟੀਚਰ ਕੀ ਹੁੰਦਾ ਹੈ ਇੱਕ ਤਾਂ ਉਹ ਹੈ ਦੂਜਾ ਟੀਚਰ ਜਿਹੜਾ ਮੈਨੂੰ ਅਮੈਰੀਕਨ ਮਿਲਿਆ ਜਿਹਨੇ ਮੈਨੂੰ ਰਿਸਰਚ ਮੈਥਡ ਦੀ ਟ੍ਰੇਨਿੰਗ ਦਿੱਤੀ ਉਹ ਆ ਡਾਕਟਰ ਡੌਨ ਕੈਨਲ ਉਹ ਫੂਡ ਫਾਊਂਡੇਸ਼ਨ ਯੂਨਿਟ ਦਾ ਇੰਚਾਰਜ ਹੁੰਦਾ ਸੀ
ਮੈਨੂੰ ਉਹਨਾਂ 200 ਸਕਾਲਰਸ਼ਿਪ ਦੇ ਕੇ ਪੜ੍ਹਾਈ ਕੀਤੀ। ਮੈਂ ਜਦ ਉਹਨਾਂ ਨੂੰ ਕਿਹਾ ਕਿ ਮੇਰੀ ਤਾਂ ਤਨਖਾਹ 250 ਰੁਪਇਆ ਅਤੇ ਮੇਰੇ 2 ਬੱਚੇ ਵੀ ਆ ਅਤੇ ਮੈਂ ਕਿੱਦਾਂ ਗੁਜ਼ਾਰਾ ਕਰੂੰਗਾ, ਅਤੇ ਉਹਨਾਂ ਮੈਨੂੰ ਇੱਕ ਸਲਾਹ ਦਿੱਤੀ ਸੀ ਕਿ ਵੀ ਜਿੰਨੀ ਜਲਦੀ ਤੁਸੀਂ ਆਪਣੀ ਪੜ੍ਹਾਈ ਮੁਕੰਮਲ ਕਰ ਲਓਗੇ ਉਨੀ ਸਸਤੀ ਪਏਗੀ, ਜਦੋਂ ਤੁਸੀਂ ਆਪਣੇ ਕੈਰੀਅਰ 'ਚ ਇੰਪਰੂਵ ਕਰਨਾ ਜਦੋਂ ਉਹ ਛੱਡ ਕੇ ਆਉਂਗੇ ਅਤੇ ਜ਼ਿਆਦਾ ਤਨਖਾਹ ਛੱਡ ਕੇ ਆਉਂਗੇ। ਉਸ ਐਡਵਾਈਸ ਦੇ ਨਾਲ ਮੈਂ ਚੱਲਿਆ। ਬਹੁਤੀਆਂ ਗੱਲਾਂ ਨੂੰ ਕਰਨ ਨੂੰ ਕਿ ਮੈਂ 6 ਮਹੀਨੇ ਹਾਲੇ ਕੀਤੀ ਸੀ ਅਤੇ ਮੇਰੀ ਅਪੁਆਇੰਟਮੈਂਟ ਹੋ ਗਈ ਇੱਥੇ ਅਸਿਸਟੈਂਟ ਪ੍ਰੋਫੈਸਰ ਦੀ, ਅਤੇ ਪਰ ਲੇਕਿਨ ਉਹਨਾਂ ਨੇ ਕਿਹਾ ਵੀ ਤੁਸੀਂ ਨਹੀਂ ਸੈਟਰਡੇ ਸੰਡੇ ਆ ਜਾਇਆ ਕਰਨਾ ਅਤੇ ਮੈਂ ਤੁਹਾਨੂੰ ਜਿਹੜਾ ਹਫ਼ਤੇ ਵਿੱਚ ਪੜ੍ਹਾਇਆ ਉਹ ਸਾਰਾ ਪੜ੍ਹਾ ਦਿਆ ਕਰੂੰਗਾ। ਉਹਨਾਂ ਨੂੰ ਮੈਂ ਰਜਿਸਟਰ ਵੀ ਕਰ ਲਿਆ PhD ਲਈ, ਉੱਥੇ ਵੀ ਕਰਾ ਦਿੱਤਾ, ਰਿਸਰਚ ਮੈਥਡ ਵੀ ਟ੍ਰੇਨਿੰਗ ਦਵਾ ਦਿੱਤੀ, ਸਰਟੀਫਿਕੇਟ ਮਿਲ ਗਿਆ। ਜਦੋਂ ਮੈਂ ਇੱਥੇ ਆਇਆ ਤਾਂ ਮੈਂ ਕਿਉਂ ਰੈਕੋਗਨਾਈਜ਼ ਕਰਦਾ ਉਹਨਾਂ ਨੂੰ, ਅਤੇ ਅਸੀਂ ਕਾਰ ਵਿੱਚ ਜਾ ਰਹੇ ਸੀਗੇ ਅਤੇ ਉਹ ਸਾਡੇ ਵਾਸਤੇ ਕਾਰ ਬੜੀ ਚੀਜ਼ ਸੀ, ਪ੍ਰੋਫੈਸਰ ਉਹਨਾਂ ਕੋਲ ਹੋ ਸਕੇ, ਸਾਡੇ ਕੋਲ ਕਿੱਥੋਂ ਹੋਣੀ ਅਸੀਂ। ਅਤੇ ਮੈਨੂੰ ਕਹਿਣ ਲੱਗੇ ਡਾਕਟਰ ਜੌਲ ਅੰਗਰੇਜ਼ੀ ਪੁੱਛਿਆ ਉਹਨੇ ਕਿ ਆਰ ਯੂ ਗੋਇੰਗ ਟੂ ਲੁਧਿਆਣਾ, ਮੈਂ ਕਿਹਾ ਯੈਸ ਸਰ, ਐਜ਼ ਏ ਟੀਚਰ, ਮੈਂ ਕਿਹਾ ਯੈਸ ਸਰ। ਅਤੇ ਉਦੋਂ ਬਾਅਦ ਚੁੱਪ ਕਰ ਗਏ ਅਤੇ ਮੈਂ ਉਹਨਾਂ ਕਿਹਾ ਸਰ ਯੂ ਹੈਵ ਟੂ ਸੇ ਐਨੀਥਿੰਗ। ਉਹਨਾਂ ਨੇ ਇੱਕ ਸੈਂਟੈਂਸ ਕਿਹਾ ਮੈਨੂੰ ਜਿਹੜਾ ਸਾਰੀ ਜ਼ਿੰਦਗੀ ਜਿਹਨੇ ਮੈਨੂੰ ਗਾਈਡ ਕੀਤਾ, ਉਹਨਾਂ ਨੇ ਕਿਹਾ ਸੀ ਟਰਾਈ ਟੂ ਬੀ ਏ ਟੀਚਰ। ਵਾਹਿਗੁਰੂ। ਹੁਣ ਟਰਾਈ ਟੂ ਬੀ ਏ ਟੀਚਰ ਜਿਹੜਾ ਹੈ ਇੱਕ ਐਸਾ ਲਫ਼ਜ਼ ਹੈ ਜਿੰਨੀ ਵਾਰੀ ਮੈਂ ਰਿਪੀਟ ਕਰਦਾ ਮੈਨੂੰ ਉਹਦੇ 'ਚੋਂ ਮਿਹਨੇ ਨਿਕਲਦੇ ਆ। ਜੀ। ਸੋ ਮੈਂ ਸਮਝਦਾ ਅਗਰ ਮੈਂ ਟੀਚਿੰਗ ਲਾਈਨ ਦੇ ਉੱਤੇ ਸਹੀ ਰਾਸਤੇ 'ਤੇ ਚੱਲ ਸਕਿਆ, ਸਟੂਡੈਂਟਸ ਦੀ ਜ਼ਿੰਦਗੀ ਬਣਾ ਸਕਿਆ। ਜੀ। ਬਹੁਤ ਸਾਰੇ ਸਟੂਡੈਂਟਸ ਦੀ ਜ਼ਿੰਦਗੀ ਬਣਾਈ ਹੈ ਔਰ ਮੈਨੂੰ ਮਾਣ ਹੈ ਉਹਨਾਂ ਸਟੂਡੈਂਟਸ ਦੇ ਉੱਤੇ। ਜੀ ਜੀ। ਅਤੇ ਉਹ ਇਹ ਕਿ ਉਸ ਟੀਚਰ ਦੀ ਦੇਣ ਹੈ ਟਰਾਈ ਟੂ ਬੀ ਏ ਟੀਚਰ। ਜੀ ਜੀ ਬਿਲਕੁਲ। ਅੱਜ ਇਹੋ ਜਿਹੀ ਇੰਸਟਰਕਸ਼ਨ ਦੇਣ ਵਾਲਾ ਸਾਡੇ ਕੋਲ ਕੋਈ ਨਹੀਂ। ਸਹੀ ਗੱਲ ਹੈ। ਇਹ 2 ਟੀਚਰ ਨੂੰ ਰੈਕੋਗਨਾਈਜ਼ ਕਰਦਾ, ਵੈਸੇ ਤਾਂ ਵਾਹ ਤਾਂ ਬਹੁਤ ਜ਼ਿਆਦਾ ਪਿਆ, ਆਈ ਰਿਸਪੈਕਟ ਐਵਰੀ ਵਨ ਆਫ ਦੈਮ। ਜੀ ਜੀ। ਲੇਕਿਨ ਇਹ 2 ਟੀਚਰ ਆਊਟਸਟੈਂਡਿੰਗ ਮੇਰੀ ਲਾਈਫ ਦੇ ਜਿਹਨਾਂ ਮੈਨੂੰ ਮੇਰੀ ਜ਼ਿੰਦਗੀ 'ਚ ਮੋੜ ਦਿੱਤੇ ਮੈਨੂੰ। ਵਾਹਿਗੁਰੂ। ਕੀ ਬਾਤ ਹੈ ਜੀ, ਬਹੁਤ ਵਧੀਆ ਵਿਚਾਰ ਰੱਖਦੇ ਨੇ ਡਾਕਟਰ ਜੌਹਰ ਸਾਹਿਬ ਹੋਰੀ। ਸੋ ਇਹਨਾਂ ਦੇ ਚੰਗੀ ਸੋਚ ਦਾ ਸਦਕਾ ਹੀ ਹੈ ਕਿ ਇਹਨਾਂ ਨੇ ਆਪਣੇ ਅਧਿਆਪਕ ਸਹਿਬਾਨ ਦਾ ਅੱਜ ਵੀ ਆਪਣੇ ਮਨ ਵਿੱਚ ਸਤਿਕਾਰ ਰੱਖਿਆ ਹੋਇਆ ਅਤੇ ਉਹਨਾਂ ਦੇ ਸਤਿਕਾਰ ਨੂੰ ਸਦੀਵੀ ਬਣਾਉਣ ਲਈ ਉਹਨਾਂ ਦੇ ਨਾਂ 'ਤੇ ਸਕੋਲਰਸ਼ਿਪ ਸ਼ੁਰੂ ਕੀਤੀ ਹੋਈ ਹੈ। ਸੋ ਅਸੀਂ ਸਲਾਮ ਕਰਦੇ ਹਾਂ ਇਹਨਾਂ ਦੇ ਗੁਰੂ ਅਧਿਆਪਕ ਸਹਿਬਾਨ ਜੀਆਂ ਨੂੰ ਵੀ ਅਤੇ ਡਾਕਟਰ ਜੌਹਰ ਸਾਹਿਬ ਹੋਰਾਂ ਨੂੰ ਵੀ। ਡਾਕਟਰ ਸਾਹਿਬ, ਸਾਡੇ ਵਿਦਿਆਰਥੀ ਵਰਗ ਵਿੱਚ ਜਦੋਂ ਅਸੀਂ ਵਿਦਿਆਰਥੀ ਜੀਵਨ ਤੋਂ ਅੱਗੇ ਨਿਕਲ ਜਾਂਦੇ ਹਾਂ ਅਤੇ ਤਾਂ ਸਾਡਾ ਕਈ ਵਾਰ ਇੱਕ ਗਿਲਾ ਹੁੰਦਾ, ਇੱਕ ਸ਼ਿਕਵਾ ਹੁੰਦਾ ਕਿ ਸਾਨੂੰ ਆਪਣੀ ਵਿਦਿਆਰਥੀ ਲਾਈਫ ਦੇ ਵਿੱਚ ਯੋਗ ਅਗਵਾਈ ਨਹੀਂ ਮਿਲੀ ਅਤੇ ਜਾਂ ਕਹਿ ਲਈਏ ਵੀ ਸਾਡੀ ਜਿਹੜੀ ਆਰਥਿਕਤਾ ਸੀ ਉਸ ਵੇਲੇ ਉਹ ਬੜੀ ਮੰਦੀ ਸੀ, ਜਾਂ ਇਹ ਹੋ ਜਾਂਦਾ ਵੀ ਸਾਨੂੰ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਨਾ ਪੈਂਦਾ ਸੀ। ਅਤੇ ਕੀ ਤੁਸੀਂ ਇਹਨਾਂ ਗੱਲਾਂ ਨੂੰ ਜਾਇਜ਼ ਸਮਝਦੇ ਹੋ ਕਿ ਇਹ ਗੱਲਾਂ ਵਿਦਿਆਰਥੀ ਜੀਵਨ ਦੀ ਆਪਣੇ ਉਸ ਦੌਰ ਨੂੰ ਪ੍ਰਭਾਵਿਤ ਕਰਦੀਆਂ ਨੇ ਜਾਂ ਵਿਦਿਆਰਥੀ ਦੀ ਪ੍ਰਾਪਤੀ ਦੇ ਵਿੱਚ ਕੋਈ ਇਹ ਵਿਘਨ ਪਾਉਂਦੀਆਂ ਨੇ? ਦੇਖੋ, ਗੱਲ ਇਹ ਹੈ ਜਿੱਥੋਂ ਤੱਕ ਤੇ ਕੰਮ ਕਰਨ ਦਾ ਸਵਾਲ ਹੈ ਜੀ, ਘਰ ਦੇ ਵਿੱਚ ਜਿਸ ਤਰ੍ਹਾਂ ਕਿ ਮੈਂ ਖੇਤੀ ਕਰਦਾ ਰਿਹਾ, BSc ਕਰਨ ਤੋਂ ਬਾਅਦ ਤੱਕ ਵੀ ਜੀ ਜਦ ਮੈਂ ਪਿੰਡ ਜਾਂਦਾ ਸੀ 2 ਦਿਨ 1 ਦਿਨ ਅਤੇ ਮੈਂ ਪੂਰੀ ਖੇਤੀ ਕਰਦਾ ਸੀ ਜੀ ਸਰ। ਸੋ ਉਹਦੇ ਨਾਲ ਤੁਹਾਨੂੰ ਜਿਹੜਾ ਨਾ ਕੰਮ ਕਰਨ ਦਾ ਚਸਕਾ ਪੈ ਜਾਂਦਾ, ਤੁਸੀਂ ਕਿਸੇ ਕੰਮ ਤੋਂ ਹੱਥ ਨਹੀਂ ਖੁਸਕਾਉਂਦੇ ਜੀ। ਮਿਸਾਲ ਵਜੋਂ ਮੈਂ ਜਦ ਜਾਂਦਾ ਸੀ ਅਤੇ ਮੇਰੇ ਫਾਦਰ 3 ਭਰਾ ਸੀ ਉਦੋਂ ਜੀ, ਉਹ ਜਦ ਕੰਮ ਕੁੰਮ ਦੇ ਕੱਪੜੇ ਸਾਰਾ ਕਰਦੇ ਹੁੰਦੇ ਤਾਂ ਮੈਂ ਜਾਂਦੇ ਮੇਰੇ ਜਾਂਦੇ ਨੂੰ ਚੜ੍ਹੇ ਦੇ ਪਾਣੀ ਅਤੇ ਕੱਪੜੇ ਸਿੱਟੇ ਹੁੰਦੇ ਵੀ ਧੋਣ ਵਾਸਤੇ ਜੀ, ਮੈਂ ਧੋਂਦਾ ਹੁੰਦਾ ਸੀ ਜੀ। ਅਤੇ ਨਾਲੇ ਮੈਨੂੰ ਸਵਾਲ ਕਰਦੇ ਹੁੰਦੇ ਸੀ ਵੀ ਹਾਲੇ ਤੈਨੂੰ ਸਾਡੇ ਕੱਪੜਿਆਂ 'ਚ ਮੁਸ਼ਕ ਆਉਣ ਲੱਗਾ ਕਿ ਨਹੀਂ। ਅੱਛਾ ਜੀ। ਦਿਸ ਇਜ਼ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ ਇਹ ਬੜੇ ਮਿਹਨੇ ਰੱਖਦੀ ਹੈ ਜੀ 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 ਜੀ, ਤੇ ਪੂਰੀ ਖੇਤੀ ਵੀ ਕਰ ਲੈਣੀ ਜੀ, ਸਭ ਕੁਝ ਕਰ ਲੈਣਾ ਜੀ, ਤੇ ਉਹਦੇ ਨਾਲ ਜਿਹੜਾ ਤੁਹਾਡਾ ਜਿਹੜਾ ਹੱਥ ਖੁੱਲ ਜਾਂਦਾ ਤੁਹਾਨੂੰ ਕਿਸ ਚੀਜ਼ ਤੋਂ ਝਿਜਕਣੀ ਰਹਿੰਦੀ, ਝਿਜਕਣੀ ਹੁੰਦੀ, ਉਹਦਾ ਨਤੀਜਾ ਹੈ ਕਿ ਅੱਜ ਤੱਕ ਮੈਂ ਆਪਣੇ ਕੱਪੜੇ ਆਪ ਧੋਂਦਾ ਰਹਿਣਾ ਜੀ, ਔਰ ਆਪਣੇ ਕੱਪੜੇ ਵੀ ਸਾਰੇ ਜਿਹੜੇ ਮੈਂ ਆਪ ਧੋਣਾ, ਹੁਣ ਵੀ ਧੋਣਾ, ਹੁਣ ਤਾਂ ਮਸ਼ੀਨਾਂ ਆ ਜੀ, ਅੱਗੇ ਹੱਥੀਂ ਵੀ ਧੋਂਦਾ ਸੀ ਆਪ ਧੋਣਾ ਜੀ ਸਰ। ਅੱਜ ਤੱਕ ਮੈਂ ਕਿਸੇ ਤੋਂ ਜੁੱਤੀ ਪਾਲਿਸ਼ ਨਹੀਂ ਕਰਾਈ, ਆਪ ਕੀਤੀ ਹੈ ਜੀ। ਸੋ ਜਿਹੜੀ ਆਪਣੇ ਕੰਮ ਕਰਨ ਦੀ ਜਿਹੜੀ ਹੈ ਨਾ ਜਿਹੜੀ ਚੇਸ਼ਟਾ ਹੈ ਉਹ ਇੱਕ ਪੈਦਾ ਹੋ ਜਾਂਦੀ ਆ। ਹਰ ਬੰਦੇ ਨੂੰ ਆਪਣਾ ਕੰਮ ਜਿੱਥੋਂ ਤੱਕ ਹੋ ਸਕੇ ਆਪਣੇ ਹੱਥੀਂ ਕਰਨਾ ਚਾਹੀਦਾ ਜੀ ਸਰ, ਜਿੱਥੋਂ ਤੱਕ ਹੋ ਸਕੇ ਜੀ ਜੀ। ਅਤੇ ਕਈ ਵਾਰ ਬੁਰੀਆਂ ਹੁੰਦੀਆਂ, ਦੈਟਸ ਡਿਫਰੈਂਟ ਥਿੰਗ, ਮੈਂ ਘਰ ਵਿੱਚ ਵੀ ਖੇਤੀ ਕਰਦਾ ਹੁੰਦਾ ਸੀ ਜੀ, ਲੇਕਿਨ ਹੁਣ ਮੇਰੇ ਤੋਂ ਬਹਿ ਕੇ ਨਹੀਂ ਉਹ ਕੰਮ ਹੁੰਦਾ, ਘਰ ਦੀਆਂ ਸਬਜ਼ੀਆਂ ਉਗਾਉਂਦਾ ਸੀ ਇੱਥੇ ਵੀ ਜੀ। ਹੁਣ ਵੀ ਤੁਸੀਂ ਦੇਖੋਗੇ ਤਾਂ ਮੇਰੇ ਘਰ ਦੇ ਵਿੱਚ 7 ਫਰੂਟ ਲੱਗੇ ਹੋਏ ਆ। ਅੱਛਾ। ਇਸ ਵੇਲੇ ਛੋਟਾ ਜਿਹਾ ਘਰ ਆ, ਉਹ 'ਚ ਇੱਕ ਜਾਮਣ ਹੈ, ਉਹ 'ਚ ਫਾਲਸੇ ਆ, ਉਹਦੇ 'ਚ
ਓਹਦੇ ਚ ਗਰੇਪ ਫਰੂਟ ਹੈ, ਓਹਦੇ ਚ ਚੀਕੂ ਲੱਗਾ ਹੋਇਆ, ਓਹ ਚ ਅੰਜੀਰ ਲੱਗੀ ਹੋਈ ਆ, ਓਹਦੇ ਚ ਅੰਗੂਰ ਲੱਗੇ ਹੋਏ ਆ, ਓਹ ਚ ਸ਼ਤੂਤ ਲੱਗੇ ਹੋਏ ਆ। ਸੋ ਇਹ ਮਤਲਬ ਨਹੀਂ ਕਿ ਮੈਂ ਉਹਨਾਂ ਕੋਲ ਇਕਨੋਮਿਕਸ ਵੱਲਦੀ ਆ, ਲੇਕਿਨ ਤੁਸੀਂ ਆਪਣੇ ਹੱਥੀ ਜਿਹੜੀ ਚੀਜ਼ ਗਰੋ ਕੀਤੀ ਆ, ਜਦ ਤੁਸੀਂ ਤੋੜਦੇ ਆ ਪੱਕਦੇ, ਇੱਕ ਕਿਸਮ ਦਾ ਆਨੰਦ ਆਉਂਦਾ। ਸਹੀ ਗੱਲ ਹੈ। ਤੇ ਅਸੀਂ ਕਣਕ ਵੀ ਜਦ ਖੇਤੀ ਮੈਂ ਕਰਦਾ ਸੀ, ਜਾਂਦਾ ਵਾਢੀਆਂ ਕਰਦੇ ਹੁੰਦੇ ਸੀ, ਹਾਂਜੀ, ਜਦ ਕਣਕ ਦੇ ਵਿੱਚ ਦਾਤੀ ਪਾਈ ਦੀ ਸੀ, ਇੱਕ ਮਜ਼ਾ ਆਉਂਦਾ ਹੁੰਦਾ ਸੀ ਕਣਕ ਨੂੰ ਜਦ ਸੁੱਕੀ ਨੂੰ ਵੱਢਦੇ। ਹੁਣ ਇੱਕ ਹੁੰਦਾ ਉਹਨੂੰ ਕਹਿਣਾ ਮੈਂ ਔਖਾ ਹੁੰਦਾ, ਨਹੀਂ, ਉਹਦਾ ਇੱਕ ਐਸਾ ਸਟ੍ਰੇਂਜ ਪਲੇਅਰ ਹੈ ਕੰਮ ਕਰਨ ਦਾ, ਕਿ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਉਹ ਹੀ ਜਾਂਚ ਸਕਦਾ। ਪੱਠੇ ਵੱਢਦੇ ਹੁੰਦੇ ਸੀ ਜਿਸ ਤਰ੍ਹਾਂ ਬਰਸੇਮ ਮਲਿਆ, ਕਿਉਂ ਜੋ ਉਹਦਾ ਜੋ ਜੀ ਕਰਦਾ ਹੁੰਦਾ ਵੀ ਹਟਾ ਨਾ ਵੱਢ ਲਓ, ਇੰਨਾ ਇੰਨਾ ਮਤਲਬ ਨਜ਼ਾਰਾ ਆਉਂਦਾ ਹੁੰਦਾ ਸੀ। ਸੋ ਤੁਹਾਡੀ ਸੋਚ ਹੈ ਜੋ ਕਰਦੇ ਹਾਂ। ਹੁਣ ਜੇ ਕੋਈ ਵੀ ਘਰ ਦੇ ਵਿੱਚ ਕੰਮ ਹੋਵੇ, ਪਰ ਜੇ ਇੱਕ ਨਾਲੀ ਵੀ ਸਾਫ਼ ਕਰਨੀ ਹੋਵੇ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਕਰ ਲੈਂਦਾ, ਬਹੁਤ ਖੁਸ਼ੀ ਨਾਲ ਕਰ ਲੈਂਦਾ। ਤੇ ਇਹ ਜਿਹੜਾ ਕੰਮ ਕਰਨਾ ਹੈ ਅਲੋਂਗ ਸਾਈਡ ਆਪਣੇ ਪੜ੍ਹਾਈ ਦੇ, ਇਹ ਬਹੁਤ ਜ਼ਰੂਰੀ ਹੈ। ਤੁਸੀਂ ਆਪਣੇ ਤੇ ਆਪਣੇ ਆਪ ਤੇ ਨਿਰਭਰ ਹੋ ਜਾਂਦੇ ਹੋ, ਤੁਹਾਨੂੰ ਕਿਸੇ ਤੇ ਨਿਰਭਰ ਕਰਨ ਤੁਹਾਨੂੰ ਇਹ ਲੋੜ ਨਹੀਂ ਪੈਂਦੀ ਵੀ ਇਹ ਕੰਮ ਨਹੀਂ ਹੈ ਕਰ, ਜੇ ਫਰਕ ਤਾਂ ਜੋ ਹੁਣ ਇੱਥੇ ਸਾਡੀ ਵੈਲਿਊ ਬਣੀ ਹੈ, ਜੇ ਮੈਂ ਕਹਿੰਦਾ ਘਰ ਸਫਾਈ ਕਰਨ ਵਾਲਾ ਵੀ ਨਾ ਆਵੇ ਤਾਂ ਆਈ ਡੋਂਟ ਮਾਈਂਡ, ਆਈ ਵਿਲ ਡੂ ਇਟ, ਮੈਨੂੰ ਕੋਈ ਨਹੀਂ ਫਰਕ ਪੈਂਦਾ ਉਹਦੇ ਨਾਲ, ਤਾਂ ਮੈਂ ਖੁਸ਼ੀ ਨਾ ਕਰਦਾ। ਕੰਸਟਰਕਟਿਵ ਵਰਕ ਕਰੋ, ਡਿਸਟਰਕਟਿਵ ਨਾ ਹੋਵੇ ਘਰ ਦੇ ਵਿੱਚ, ਜੋ ਵੀ ਕਰੋ ਉਹ ਮਾਣ ਨਾਲ ਕਰੋ। ਸੋ ਪੜ੍ਹਾਈ ਦੇ ਨਾਲ ਨਾਲ ਇਹ ਕੰਮ ਜਿਹੜਾ ਕਰਨਾ ਮੇਰੇ ਖਿਆਲ 'ਚ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਬਹੁਤ ਕੰਮ ਦਿੰਦਾ। ਔਰ ਅੱਜ ਤੱਕ ਮੈਂ ਬਾਹਰ ਵੀ ਰਿਹਾ ਜਿੱਥੇ, ਤੇ ਮੈਂ ਆਪਣੀ ਰੋਟੀ ਵੀ ਬਣਾ ਲੈਣਾ, ਆਪਣੀ ਦਾਲ ਸਬਜ਼ੀ ਬਣਾ ਲੈਣਾ, ਸਭ ਕੁਝ ਬਣਾ ਲੈਣਾ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਕਿਸੇ ਸਟੇਜ ਦੇ ਉੱਤੇ ਵੀ। ਮੈਂ ਕਈ ਦਫ਼ਾ 2-3 ਮਹੀਨੇ ਇਕੱਲਾ ਰਿਹਾ ਛੋਟੂ ਮਗਰ ਕੇ, ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ, ਮੈਂ ਆਪਣਾ ਖਾਣਾ ਆਪ ਬਣਾ ਲੈਣਾ, ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ। ਤੇ ਇਹ ਜਿਹੜਾ ਕੰਮ ਹੈ, ਮੈਂ ਸਮਝਦਾ ਹਰ ਕੰਮ ਦੇ ਵਿੱਚ ਬੱਚੇ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਔਰ ਕਿਸੇ ਤੇ ਡਿਪੈਂਡ ਨਾ ਕਰੋ। ਤੇ ਇਹ ਜਿਹੜਾ ਤੁਹਾਨੂੰ ਅਸਿਸਟੈਂਸ ਮਿਲਦੀ ਹੈ, ਬਹੁਤ ਅੱਛੀ ਗੱਲ ਹੈ, ਮਾਂ ਬਾਪ ਤੁਹਾਡੀ ਮਦਦ ਕਰਦੇ, ਬਹੁਤ ਅੱਛੀ ਗੱਲ ਹੈ, ਤੁਹਾਨੂੰ ਅਸਿਸਟੈਂਸ ਮਿਲ ਗਿਆ ਵੀ ਬਹੁਤ ਅੱਛੀ ਗੱਲ ਹੈ, ਲੇਕਿਨ ਤੁਹਾਡਾ ਇੰਨਾ ਨਿਰਭਰ ਨਹੀਂ ਹੋਵੇ ਕਿ ਜੇ ਬੰਦਾ ਤੁਹਾਡੇ ਕੋਲ ਨਹੀਂ ਤਾਂ ਤੁਸੀਂ ਨਿਹੱਤੇ ਹੋ ਜਾਓ, ਉਹ ਨਹੀਂ ਹੋਣਾ ਚਾਹੀਦਾ। ਡਾਕਟਰ ਸਾਹਿਬ, ਕਾਫੀ ਸਾਲਾਂ ਤੋਂ ਇੱਕ ਟ੍ਰੈਂਡ ਚੱਲਦਾ ਹੈਗਾ, ਅੱਜ ਵੀ ਹੈ, ਕਿ ਹਰੇਕ ਮਾਪਾ ਆਪਣੇ ਬੱਚੇ ਨੂੰ ਡਾਕਟਰ ਬਣਾਉਣਾ ਚਾਹੁੰਦਾ ਜਾਂ ਇੰਜੀਨੀਅਰ ਬਣਾਉਣਾ ਚਾਹੁੰਦਾ। ਕੀ ਇੱਕ ਮਾਪੇ ਦੇ ਤੌਰ 'ਤੇ ਸਾਡੀ ਇਹ ਸੋਚ ਸਹੀ ਹੈ, ਕਿ ਜਾਂ ਇੱਕ ਜਿਹੜਾ ਸਾਡਾ ਬੱਚਾ ਜਿਹੜਾ ਵਿਦਿਆਰਥੀ ਆ ਉਹਦੀ ਰੁਚੀ ਦਾ ਵੀ ਸਾਨੂੰ ਕੋਈ ਖਿਆਲ ਰੱਖਣਾ ਚਾਹੀਦਾ? ਇਹ ਬਿਲਕੁਲ ਗਲਤ ਸੋਚ ਹੈ। ਬੱਚੇ ਨੂੰ ਜਿਹੜਾ ਜਿਹੜਾ ਸਬਜੈਕਟ ਉਹਦੇ ਪਸੰਦ ਹੈ ਜੀ, ਉਹਨੂੰ ਉਹਦੇ ਵਿੱਚ ਜਾਣਾ ਚਾਹੀਦਾ ਜੀ। ਇਹ ਕੋਈ ਨਹੀਂ ਫਰਕ ਪੈਂਦਾ ਕਿ ਸਬਜੈਕਟ ਕਿਹੜਾ ਤੁਸੀਂ ਪੜ੍ਹਿਆ, ਫਰਕ ਇਹ ਪੈਂਦਾ ਕਿ ਉਹ ਸਬਜੈਕਟ ਵਿੱਚ ਤੁਹਾਡੀ ਪੋਜੀਸ਼ਨ ਕਿੱਥੇ ਹੈ ਜੀ। ਜੀ ਉਹ ਮੈਟਰ ਕਰਦੀ ਹੈ ਜੀ। ਤੇ ਇਹਦੇ ਵਿੱਚ ਜਿਹੜਾ ਆਪਾਂ ਫੋਰਸ ਕਰ ਦਿੰਦੇ ਹਾਂ, ਬੱਚੇ ਦੀ ਲਾਈਕਿੰਗ ਨਹੀਂ ਹੁੰਦੀ, ਉਹਦੇ 'ਚ ਉਨੀਆਂ ਪੂਰੀਆਂ ਕਾਮਯਾਬੀਆਂ ਨਹੀਂ ਕਰ ਸਕਦਾ। ਇਹ ਮਾਂ ਬਾਪ ਦੀ ਖਾਹਿਸ਼ ਹੁੰਦੀ ਆ, ਉਹ ਬੱਚੇ ਦੀ ਖਾਹਿਸ਼ ਨਹੀਂ ਹੁੰਦੀ। ਸੋ ਮੈਂ ਤਾਂ ਇਸ ਹੱਕ 'ਚ ਹੈ ਕਿ ਜਿਹੜਾ ਬੱਚੇ ਦੀ ਆਪਣੀ ਪਸੰਦ ਦਾ ਸਬਜੈਕਟ ਹੈ ਉਹਦੇ 'ਚ ਉਹਨੂੰ ਪ੍ਰੋਗਰੈਸ ਕਰਨ ਦਿਓ। ਮਿਸਾਲ ਵਜੋਂ ਮੇਰਾ ਇੱਕ ਦੋਸਤ ਆ, ਲੜਕੀ ਬੜੀ ਟੋਪਰ ਹੈ ਜੀ, ਉਹ ਉਹਨੇ ਸਾਰੇ ਇਮਤਿਹਾਨ ਪਾਸ ਕਰ ਲਿਆ, ਮੈਡੀਕਲ ਦਾ ਕਰ ਲਿਆ, ਅਤੇ ਮੈਨੂੰ ਬੈਠੇ ਡਾਕਟਰ ਸਾਹਿਬ ਕੀ ਕਿੱਥੇ ਜਾਣਾ ਚਾਹੀਦਾ। ਮੈਂ ਬੇਟੇ ਨੂੰ ਪੁੱਛਿਆ, ਮੈਂ ਕਿਹਾ ਬੇਟੀ ਤੂੰ ਮੈਨੂੰ ਦੱਸ ਤੇਰੀ ਪਸੰਦ ਕੀ ਹੈ। ਮੈਨੂੰ ਕਹਿੰਦੀ ਅੰਕਲ ਮੇਰੇ ਤਾਂ ਇੰਗਲਿਸ਼ ਲਿਟਰੇਚਰ ਹੈ ਜਿਹੜਾ ਉਹ ਮੇਰੀ ਪਸੰਦ ਹੈ। ਮੈਂ ਕਹਿੰਦੀ ਗੋ ਫਾਰ ਦਿਸ। ਉਹ ਮੇਓ ਕਾਲਜ ਆਪਣਾ ਸ਼ਿਮਲੇ ਵਿੱਚ ਦਾਖਲ ਹੋ ਗਈ, ਉਹਨੇ ਹਾਲੇ BA ਕੀਤੀ ਨਹੀਂ ਸੀ, ਉਦੋਂ ਪਹਿਲਾਂ ਉਹਨੂੰ ਜਿਹੜੀ ਆ ਮੈਲਬੋਰਨ ਦੇ ਵਿੱਚ ਉਹਦੀ ਦਾਖਲਾ ਹੋ ਗਿਆ ਹਰ ਸਬਜੈਕਟ ਲਈ, ਔਰ ਉਹਨੇ ਕਿਤਾਬ ਦੀਆਂ 3 ਪੋਇਟਰੀ ਦੀਆਂ ਕਿਤਾਬਾਂ ਲਿਖੀਆਂ, ਔਰ 6-7 ਜਗ੍ਹਾ 'ਤੇ ਇੰਟਰਨੈਸ਼ਨਲੀ ਉਹਨੇ ਪਾਰਟੀਸਪੇਟ ਕੀਤਾ, ਔਰ ਬੜੇ ਟੋਪ ਦੇ ਰੈਂਕਿੰਗ ਜਿਹੜੇ ਇੰਗਲਿਸ਼ ਪੋਇਟਸ ਨੇ ਉਹਨਾਂ ਵਿੱਚ ਉਹਦਾ ਨਾਂ ਆਇਆ। ਉੱਥੇ ਅਗਰ ਬਣਨਾ ਜੇ ਡਾਕਟਰੀ ਲੱਗੀ ਰਹਿੰਦੀ ਉਹਦੇ ਪਸੰਦ ਦੀ ਗੱਲ ਨਹੀਂ। ਸਹੀ ਗੱਲ ਹੈ। ਸੋ ਜੇ ਸਬਜੈਕਟ ਦੇ ਵਿੱਚ ਵੀ ਬੱਚੇ ਦਾ ਇੰਟਰਸਟ ਹੈ, ਉਹਨੂੰ ਉਸ ਸਬਜੈਕਟ 'ਤੇ ਜਾਣਾ ਚਾਹੀਦਾ, ਉਹਨੂੰ ਸਪੋਰਟ ਕਰਨੀ ਚਾਹੀਦੀ ਉਸ ਸਬਜੈਕਟ 'ਤੇ। ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਸਰ। ਡਾਕਟਰ ਸਾਹਿਬ, ਆਪਾਂ ਗੱਲ ਕੀਤੀ ਹੈ ਕਿ ਸਾਨੂੰ ਬੱਚੇ ਦੀ ਰੁਚੀ ਦਾ ਖਾਸ ਖਿਆਲ ਰੱਖਣਾ ਚਾਹੀਦਾ, ਮਾਪਿਆਂ ਨੂੰ ਵੀ ਅਤੇ ਅਧਿਆਪਕਾਂ ਨੂੰ ਵੀ, ਅਤੇ ਅਸੀਂ ਬੱਚੇ ਦੀ ਰੁਚੀ ਨੂੰ ਜਾਣੀਏ ਕਿਵੇਂ, ਸਾਡੇ ਮਾਪੇ ਵੀ ਅਤੇ ਅਧਿਆਪਕ ਵੀ? ਇਹ ਬੜਾ ਸੌਖਾ ਹੈ ਜੀ। ਇਹ ਤੁਸੀਂ ਵਾਚ ਕਰੋ ਆਪਣੇ ਬੱਚੇ ਨੂੰ ਕਿ ਕਿਹੜੇ ਸਬਜੈਕਟ ਦੇ ਵਿੱਚ ਉਹ ਜ਼ਿਆਦਾ ਇੰਟਰਸਟ ਲੈਂਦਾ ਜੀ। ਮਿਸਾਲ ਵਜੋਂ ਮੇਰਾ ਲੜਕਾ ਜਨਮੇ ਜਾ, ਤੁਸੀਂ ਜਾਣਦੇ ਉਹਨਾਂ ਨੂੰ ਜੀ ਜੀ, ਮੈਂ ਇਹਨੂੰ ਇੰਜੀਨੀਅਰਿੰਗ 'ਚ ਪਾਇਆ ਜੀ, ਲੇਕਿਨ ਉਹ ਇੰਜੀਨੀਅਰਿੰਗ 'ਚ ਉਹ ਕਾਮਯਾਬ ਨਹੀਂ ਹੋ ਸਕਿਆ, ਉਹਦਾ ਇੰਟਰਸਟ ਲਿਟਰੇਚਰ ਸੀਗਾ, ਔਰ ਲਿਟਰੇਚਰ ਦੇ ਵਿੱਚ ਅੱਜ ਉਹ ਮੇਰਾ ਖਿਆਲ ਹੈ ਕਿ ਲਿਟਰੇਚਰ ਵਿੱਚ ਆਪਣਾ ਨਾਮ ਬਣਾ ਚੁੱਕਾ ਹੈ। ਬਿਲਕੁਲ ਬਿਲਕੁਲ। ਔਰ ਫੋਟੋਗ੍ਰਾਫੀ ਵਿੱਚ ਉਹਦਾ ਨਾਮ ਬਣ ਚੁੱਕਾ। ਬਿਲਕੁਲ। ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ
ਮੈਂ ਫੋਟੋਗ੍ਰਾਫੀ ਤੋਂ ਸਾਰੇ ਬਾਥਰੂਮ ਵੀ ਸਾਡੇ ਕਾਲੇ ਕਰ ਦਿੰਦਾ ਸੀ ਕਰਕੇ ਜਦ ਮੈਂ ਦੇਖਿਆ ਵੀ ਇਹਦਾ ਇੰਟਰਸਟ 'ਚ ਬਹੁਤ ਹੈ ਦੈਨ ਆਈ ਸਟਾਰਟਡ ਸਪੋਰਟਿੰਗ ਹਿਮ ਐਂਡ ਨਾਓ ਅੱਜ ਦਾ ਜਿਹੜਾ ਹੈਗਾ ਨਾ ਨੇਚਰ ਦੀ ਜਿੰਨੀ ਵੀ ਉਹਦੀ ਫੋਟੋਗ੍ਰਾਫੀ ਹੈ ਇਜ਼ ਅ ਟੋਪ ਰੈਂਕਿੰਗ ਫੋਟੋਗ੍ਰਾਫਰ ਨੈਚੁਰਲ ਫੋਟੋਗ੍ਰਾਫਰ ਦਾ ਔਰ ਯੂਨੀਵਰਸਿਟੀਆਂ ਜਾ ਕੇ ਉਹ ਫੋਟੋਗ੍ਰਾਫੀ 'ਤੇ ਲੈਕਚਰ ਦਿੰਦਾ ਕੰਪਿਊਟਰ 'ਤੇ ਲੈਕਚਰ ਦਿੰਦਾ ਔਰ ਜਿੰਨੀ ਉਹਨੂੰ ਸਮਝ ਹੈ ਉਸ ਬੰਦੇ ਨੇ ਇਹਨਾਂ ਨੇ ਇਹ ਤੇ ਉਹਦੇ ਲੜਕੇ ਨੇ ਮੇਰੇ ਗ੍ਰੈਂਡ ਸਾਹਿਬ ਨੇ ਰਲ ਕੇ 80% ਜਿਹੜੀਆਂ ਪੰਜਾਬੀ ਦੀਆਂ ਫੋਰਮਸ ਨੇ ਆਪ ਡਿਵੈਲਪ ਕੀਤੀਆਂ ਔਰ ਜਿਹੜਾ ਇਹਦਾ ਇਹਨਾਂ ਆਪਣਾ ਚੇਂਜ ਹੁੰਦੀ ਹੈ ਫੋਨ ਟੂ ਫੋਨ ਚੇਂਜ ਕਰਦੇ ਉਹਦਾ ਉਹ ਸੋਫਟਵੇਅਰ ਇਹਨਾਂ ਆਪ ਬਣਾ ਜਿਹੜੀ ਕਿ ਅਖਬਾਰਾਂ ਯੂਜ ਕਰਦੀਆਂ ਨਹੀਂ ਹੁਣ ਤੱਕ ਸੋ ਇਹ ਆਪਣੇ ਇੰਟਰਸਟ ਦੀ ਗੱਲ ਹੈ ਕੋਈ ਜ਼ਰੂਰੀ ਨਹੀਂ ਵੀ ਇਹ ਇੰਟਰਸਟ ਜਿਹੜਾ ਕਾਲਜਾਂ ਜਾਂ ਸਕੂਲ ਯੂਨੀਵਰਸਿਟੀ 'ਚ ਪੈਦਾ ਹੁੰਦਾ ਜਿੱਥੇ ਬੰਦਾ ਪੈਸਾ ਡਿਵੈਲਪ ਕਰ ਸਕਦਾ ਈਵਨ ਬਾਹਰ ਰਹਿ ਕੇ ਹੁਣ ਜੇ ਲਿਟਰੇਚਰ ਨੂੰ ਵਾਰਿਸ ਸ਼ਾਹ ਨੇ ਕਿਹੜੀ ਯੂਨੀਵਰਸਿਟੀ ਪਾਸ ਕੀਤੀ ਸੀ ਸ਼ਾਹ ਮੁਹੰਮਦ ਨੇ ਕਿਹੜੀ ਯੂਨੀਵਰਸਿਟੀ ਪਾਸ ਕੀਤਾ ਸੀਗਾ ਬਾਬੇ ਨਾਨਕ ਨੇ ਕਿੱਥੋਂ ਪਾਸ ਕੀਤਾ ਸੀਗਾ ਕੁਦਰਤੀ ਦੇਣ ਹੁੰਦੀ ਹੈ ਭਾਈ ਵੀਰ ਸਿੰਘ ਨਾਨਕ ਨਾਨਕ ਜਿਹੜੇ ਸਾਰੇ ਤੁਸੀਂ ਦੇਖੋ ਉਹਨਾਂ ਨੂੰ ਇਹ ਤਾਂ ਕੁਦਰਤੀ ਦੇਣ ਹੈ ਜੇ ਉਹ ਜਿਹੜੀ ਦੇਣ ਹੈ ਪਛਾਣਨ ਦੀ ਲੋੜ ਹੈ ਜੇ ਮਾਂ ਬਾਪ ਪਛਾਣ ਸਕਦੇ ਆ ਬੱਚਾ ਪਛਾਣ ਸਕਦਾ ਉਸ ਦੇਣ ਦੀ ਤੁਸੀਂ ਪ੍ਰਬੰਧ ਕਰੋ ਪਰਮਾਤਮਾ ਨੇ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਐਸੀ ਖੂਬੀ ਪਾਈ ਹੈ ਜਿਹੜੀ ਯੂਨੀਕ ਹੈ ਉਹ ਤੁਹਾਨੂੰ ਲੱਭਣ ਦੀ ਲੋੜ ਹੈ ਲੱਭ ਲੈਂਦੀ ਹੈ ਜੇ ਤੁਸੀਂ ਮਿਹਨਤ ਕਰੋ ਜੇ ਤੁਸੀਂ ਆਪਣੇ ਆਪ ਨੂੰ ਇੰਪੋਜ਼ ਕਰੀ ਜਾਓਗੇ ਬੱਚੇ ਦੇ ਉੱਤੇ ਤੇ ਬੱਚੇ ਦਾ ਕੈਰੀਅਰ ਤਬਾਹ ਕਰ ਦਿਆਂਗੇ ਸਹੀ ਗੱਲ ਹੈ ਹੁਣ ਮੈਂ ਦੇਖਦਾ ਪਬਲਿਕ ਸਰਵਿਸ ਕਮਿਸ਼ਨ ਦੇ ਵਿੱਚ ਕਈ ਵਾਰੀ ਇੰਟਰਵਿਊ ਤੇ ਗਿਆ ਉੱਥੇ ਆਉਂਦੇ ਡੈਂਟਿਸਟ MBA ਆਪਣੇ MBBS ਵਾਲੇ ਡਾਕਟਰ ਆਉਂਦੇ ਆ ਮੈਨੂੰ ਕਹਿੰਦੇ ਭੁਲਿਓ ਮਾਰਸੋ ਤੁਸੀਂ ਤਰ੍ਹਾਂ ਦੀ ਜੋਬ ਵਾਸਤੇ ਆ ਰਹੇ ਹਾਂ DSP ਦੀ ਜੋਬ ਵਾਸਤੇ ਆ ਰਹੇ ਹੋ ਤੇ ਤੁਸੀਂ ਇੰਨੀ ਪੜ੍ਹਾਈ ਦੇ ਪੈਸੇ ਲਾਏ ਉਹਨਾਂ ਦੇ ਨਹੀਂ ਪਸੰਦ ਹੋ ਸਮਝੇ ਨਾ ਉਹ ਜੋ ਇੰਨਾ ਕੁਛ ਕਰਨ ਤੋਂ ਬਾਅਦ ਵੀ ਜੇ ਉਸ ਪਾਸੇ ਨੂੰ ਆਉਂਦੇ ਤਾਂ ਮਤਲਬ ਦਿਸ ਵਾਜ਼ ਦ ਰੌਂਗ ਚੋਇਸ ਬਿਲਕੁਲ ਪੈਸੇ ਮਾਂ ਬਾਪ ਦੇ ਵੀ ਸੋਸਾਇਟੀ ਦੇ ਵੀ ਖਤਮ ਹੋਏ ਔਰ ਬੰਦਿਆਂ ਨੇ ਉਹ ਯੂਜ਼ ਨਹੀਂ ਕੀਤਾ ਮਾਪਿਆਂ ਦੀ ਤਮੰਨਾ ਪੂਰੀ ਕਰਨ ਲਈ ਉਹਨਾਂ ਨੂੰ ਲੈਣਾ ਪਿਆ ਦਾਖਲਾ ਪਹਿਲਾਂ ਮਾਪਿਆਂ ਨੇ ਫੋਰਸ ਕੀਤਾ ਹਾਂਜੀ ਫੋਰਸ ਕੀਤਾ ਸਹੀ ਗੱਲ ਬਿਲਕੁਲ ਠੀਕ ਹੈ ਜੀ ਬੱਚੇ ਦੀਆਂ ਰੁਚੀਆਂ ਜਾਣਨ ਲਈ ਮਾਪਿਆਂ ਨੂੰ ਵੀ ਤੇ ਅਧਿਆਪਕਾਂ ਨੂੰ ਵੀ ਵਿਅਕਤੀਗਤ ਤੌਰ ਤੇ ਬੱਚੇ ਦੇ ਨਾਲ ਜੁੜਨਾ ਪਵੇਗਾ ਤੇ ਬੱਚੇ ਨੂੰ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਵਧਣ ਫੁੱਲਣ ਦੇ ਮੌਕੇ ਦੇਣੇ ਪੈਣਗੇ ਵੱਖ ਵੱਖ ਕਿਰਿਆਵਾਂ ਦੇ ਵਿੱਚ ਉਹਨਾਂ ਨੂੰ ਭਾਗ ਲੈਣ ਦੇ ਮੌਕੇ ਦੇਣੇ ਪੈਣਗੇ ਤਾਂ ਹੀ ਅਸੀਂ ਬੱਚੇ ਦੀਆਂ ਰੁਚੀਆਂ ਤੇ ਜਾਂ ਉਹਦੇ ਸੁਭਾਅ ਬਾਰੇ ਉਹਦੀਆਂ ਸਮਰੱਥਾਵਾਂ ਬਾਰੇ ਜਾਣ ਸਕਣ ਡਾਕਟਰ ਸਾਹਿਬ ਸਾਡੇ ਅੱਜ ਦਾ ਜਿਹੜਾ ਵਿਦਿਆਰਥੀ ਹੈ ਜਦੋਂ ਕੋਈ ਉਹਨੂੰ ਥੋੜ੍ਹੀ ਜਿਹੀ ਸਫਲਤਾ ਪ੍ਰਾਪਤ ਹੁੰਦੀ ਆ ਤਾਂ ਉਹ ਜ਼ਿਆਦਾ ਹੀ ਭਾਵੁਕ ਹੋ ਜਾਂਦਾ ਤੇ ਜਦੋਂ ਉਸਨੂੰ ਅਸਫਲਤਾ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਹ ਜ਼ਿਆਦਾ ਨਿਰਾਸ਼ ਹੋ ਜਾਂਦਾ ਸੋ ਇਹਦੇ ਵਿੱਚ ਬੈਲੈਂਸ ਰੱਖਣ ਲਈ ਵਿਦਿਆਰਥੀ ਨੂੰ ਕੀ ਕਰਨਾ ਚਾਹੀਦਾ ਦੇਖੋ ਗੱਲ ਇਹ ਆ ਜਦ ਬੰਦਾ ਕਾਮਯਾਬੀ ਲੈਂਦਾ ਜੀ ਉਹਨੂੰ ਸੈਲੀਬ੍ਰੇਟ ਬਣਨਾ ਉਹਦਾ ਹੱਕ ਬਣਦਾ ਸੈਲੀਬ੍ਰੇਟ ਕਰਨਾ ਚਾਹੀਦਾ ਪਰ ਇਹ ਖਿਆਲ ਰੱਖਣਾ ਚਾਹੀਦਾ ਕਿ ਜਦ ਤੁਸੀਂ ਕਿਸੇ ਪਹਾੜ ਦੀ ਇੱਕ ਚੋਟੀ ਸਰ ਕਰ ਲੈਂਦੇ ਹਾਂ ਤੁਹਾਨੂੰ ਦੂਜੀ ਦਿਸਣ ਲੱਗ ਪੈਂਦੀ ਹੈ ਉਹ ਸਰ ਕਰਦੇ ਹਾਂ ਤੀਜੀ ਦਿਸਣ ਲੱਗ ਪੈਂਦੀ ਹੈ ਕੋਈ ਐਜੂਕੇਸ਼ਨ ਦਾ ਜਾਂ ਡਿਵੈਲਪਮੈਂਟ ਦਾ ਕੋਈ ਐਂਡ ਨਹੀਂ ਹੁੰਦਾ ਉਹ ਜਿਹੜੀ ਆ ਤੁਹਾਨੂੰ ਇੱਕ ਤੋਂ ਦੂਜੀ ਦੂਜੀ ਤੀਜੀ ਦੂਜੇ ਇੱਕ ਤੋਂ ਡਿਸੈਟਿਸਫਾਈਡ ਹੋਣਾ ਦੂਜੀ ਚਲ ਜਾਂਦੀ ਦੂਜੇ ਸਟੈਪ ਤੀਜੀ ਹੋਣਾ ਇਹ ਕੰਟੀਨਿਊਸ ਪ੍ਰੋਸੈਸ ਹੈ ਔਰ ਜਿੱਥੋਂ ਤੱਕ ਨਾਕਾਮਯਾਬੀ ਦਾ ਸਵਾਲ ਹੈ ਇਹ ਸਭ ਤੋਂ ਵੱਡਾ ਸਬਕ ਦਿੰਦੇ ਇਨਸਾਨ ਜਿਹੜਾ ਫੇਲਿਓਰ ਨੂੰ ਸਟੈਂਡ ਕਰ ਸਕਦਾ ਜੀ ਅਸਲ ਪਰਸਨੈਲਿਟੀ ਉਹਦੀ ਡਿਵੈਲਪਮੈਂਟ ਹੁੰਦੀ ਹੈ ਜੀ ਜੀ ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਕਿ ਇੱਕ ਕਾਲਜ ਮੈਂ ਮੈਨੇਜ ਕਰਦਾ ਹੁੰਦਾ ਮਕਾਨਪੁਰ ਜੀ ਅਸੀਂ ਬੀ ਗਰੁੱਪ ਦੇ ਵਿੱਚੋਂ ਨਵਾਂ ਕਾਲਜ ਸੀਗਾ 4 ਸਾਲ ਚੈਂਪੀਅਨ ਰਹੇ ਜੀ ਤੇ ਇੱਕ ਸਾਡਾ ਇੱਕ 5 ਸਟਾਰ ਕਾਲਜ ਹੈ ਉਹਦੇ ਉਹ ਫੁੱਟਬਾਲ ਦੇ 22 ਸਾਲ ਤੋਂ ਵੀ 22 ਸਾਲ ਤੋਂ ਚੈਂਪੀਅਨ ਸੀਗੇ ਜੀ ਸਾਡਾ ਫਾਈਨਲ 'ਚ ਉਹਨਾਂ ਨਾਲ ਮੈਚ ਪੈ ਗਿਆ ਅਸੀਂ ਹਾਰ ਗਏ ਜੀ ਉਹ ਜਿੱਤ ਗਏ ਜੇ ਅਸੀਂ ਉਹਨਾਂ ਨੂੰ ਉਹਨਾਂ ਮਿਲ ਕੇ ਨਾਲ ਬਿਠਾਲ ਕੇ ਉਹਨਾਂ ਨੂੰ ਡਿਨਰ ਕੀਤਾ ਪੈਦਾ ਲਾ ਕੇ ਪ੍ਰੇਮ ਦੇ ਨਾਲ ਇਹ ਸਾਨੂੰ ਆਪਣੇ ਸਟੂਡੈਂਟ ਨੂੰ ਸਿਖਾ ਲਿਆ ਸੀ ਕਿ ਜੇ ਫੇਲਿਅਰ ਨੂੰ ਤੁਸੀਂ ਕਿੱਦਾਂ ਲੈਣਾ ਜਾਂ ਦੂਸਰੇ ਸਾਲ ਸਾਡਾ ਉਹਨਾਂ ਨਾਲ ਹੀ ਫੇਰ ਮੈਚ ਪਿਆ ਕਿਉਂਕਿ ਕੋਈ ਚੈਂਪੀਅਨ ਸੀ ਤਾਂ ਉਹ ਹਾਰ ਗਏ ਜੀ ਅਬ ਅਸੀਂ ਸਰਪ੍ਰਾਈਜ਼ ਕੀਤੇ ਅਸੀਂ ਉਹਨੂੰ ਕਹੀਏ ਉਹ ਇਕੱਠੇ ਚਾਹ ਪੀਂਦੇ ਹਾਂ ਉਹ ਬੰਦੇ ਜਿਹੜੇ ਆ ਆਪਣੇ ਗਰਾਊਂਡ 'ਚ ਬਹਿ ਕੇ ਰੋਣ ਲੱਗ ਪਿਆ ਲੱਭੇ ਹੀ ਨਹੀਂ ਕਿੱਥੋਂ ਲੱਭੇ ਜਿਸ ਦੇ ਨਾਟ ਏ ਰਾਈਟ ਰਹੇ ਨੇ ਸਹਿਣ ਨਹੀਂ ਹੋਈ ਉਹਨਾਂ ਤੋਂ ਨਹੀਂ ਇਹ ਗਲਤ ਗੱਲ ਹੈ ਨਾ ਇਹਨਾਂ ਦਾ ਮਤਲਬ ਟੀਚਰ ਜਿਹੜਾ ਉਹ ਫੇਲਿਅਰ ਆ ਟੀਚਰ ਦੀ ਫੇਲਿਅਰ ਆ ਕੋਚ ਦਾ ਫੇਲਿਅਰ ਆ ਕਿ ਤੁਸੀਂ ਬੱਚੇ ਨੂੰ ਇਹ ਦੱਸਣਾ ਕਿ ਜਿਹੜਾ ਹਾਰ ਹੈ ਉਹਨੂੰ ਕਿਸ ਤਰ੍ਹਾਂ ਲੈਣਾ ਹੈ ਜਿਹੜਾ ਬੰਦਾ ਹਾਰ ਨੂੰ ਸਟੈਂਡ ਕਰ ਗਿਆ ਉਹਦੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ ਔਰ ਉਸ ਹਾਰ ਨੂੰ ਇੱਕ ਸਟੈਪ ਸਮਝਣਾ ਚਾਹੀਦਾ ਉਹ ਤੋਂ ਸਬਕ ਲੈਣਾ ਚਾਹੀਦਾ ਕਿ ਮੈਂ ਕਿੱਥੇ ਗਲਤੀ ਕੀਤੀ ਆ ਉਹਨੂੰ ਇੰਪਰੂਵ ਕਰਕੇ ਸਕਸੈਸ ਬਣਾਉਣਾ ਬਿਲਕੁਲ ਤੇ ਜੇ ਤੁਸੀਂ ਹਾਰ ਕੇ ਬਹਿ ਗਏ ਤਾਂ ਫਿਰ ਗਏ
सही गल है क्योंकि उन्दा बंदा कहिंदा ओह नहीं हारदा जिहड़ा डिग पवे जी पर उठ खड़ा होवे जी जी हारिया ओह हुंदा जिहड़ा डिगया उठे ना सही गल है बिलकुल बिलकुल ते हार भी साडी जिंदगी दा कोई आखरी स्टेप नहीं हैगा आखरी कदम नहीं हैगा मैं अपनी मिसाल दिना कि मैं क्लास टू पोस्ट लई 6-7 बारी मैं इंटरव्यू दिती जी सर मैं कामयाब नहीं हो सकया जी लेकिन मैं छड़िया नहीं उन्हों और 7वीं बारी जाके मैं जरा एक पोस्ट से मैनू मिल गई जी और मैं महसूस करदा कि जे वो पहलियां 5-6-7 पोस्टां मैनू मिल जांदियां तो शायद मैं क्लास वन ऑफिसर ते रह जांदा कुदरत ने मैनू ऐसा मोड़ दिता कि इस जॉब ते आके टीचिंग जॉब आ गई और इस तो बाद में मेरा सारा कैरियर बन गया सो बंदे निराश नहीं होना चाहिए ये एक बारी कितने हार हो जाती है तो उस जरूर सोचना चाहिए मैं क्यों हार हुई है बिल्कुल लेकिन अपने आप को इंप्रूव करके कंटिन्यू रहना चाहिए जवल साहब अज का युग विज्ञान का युग है मीडिया का युग है साडा जिहड़ा अज का विद्यार्थी है साडे अज दे नौजवान ने जिहड़े वह मीडिया तो बड़े प्रभावित ने टीवी अखबारों के जेडे अज दे समझ लो सभ्याचारक दूत ने ते फिल्मी एक्टर ने जां सिंगर ने इदां दी जिहड़ियां शख्सियतां ने ओ उन्हां तों बड़े प्रभावित हुंदे आ ते ओही उन्हां दे रोल मॉडल बनदे आ पर साडे समाज दे विच तुहाडे वर्गियां बड़ियां महान शख्सियतां बैठियां ने जिन्हां ने इस समाज नूं बड़ी वड्डी देण आ सो ओ लोक ओ शख्सियतां साडे अज दे नौजवानां दा रोल मॉडल क्यों नहीं बनदियां इह कित्थे गैप आ मैं थोड़े इस सवाल दे नाल एक सवाल ही जोड़ना चाहना जी मैनू किसी ने जब मैं कदे लैक्चर दे रहा स्टूडेंट नूं सवाल किया जी कि भी पिछले जमाने दे विच देखो बड़े साडे हीरो होए ने जिन्हां आजादी लैके दित्ती जिन्हां जंगां लड़ियां जिन्हां ऐ कीता वो कीता जी भई अज ओह क्यों नहीं पैदा हुंदे जी ते मैं उहदा जवाब दित्ता सी कि जो सोसाइटी मंगदी आ वो चीज पैदा हो जांदी है जी जी अज तुहानू तुसी देखदे आ क्रिकेट दे हीरो तुसी देखदे आ फिल्म दे हीरो वो तुहाडे सामने आ जांदे आ बिल्कुल उस वेले लोड सी जिहड़े उहना हीरो दी जिन्हां ने अपनी कुर्बानी देनी सी जी जी जाना वारनियां सी उस नाल वो पैदा होए जी सो जो सोसाइटी मंगदी आ वो पैदा हो जांदा ए जिहड़ा गैप है कि मीडिया दा जिहड़ा टिल्ट है जी टुवर्ड्स इहनां दा वो टिल्ट नूं करैक्ट करन दी लोड़ है जी जिस तरह तुसी आ शुरू कीता आ कि तुसी जिहड़ियां थोड़े को आईकॉन ने जिन्हां ने काम कीता होया रोल मॉडल्स ने उन्हां नूं लैके स्टूडेंट सामने पेश करोगे तो स्टूडेंट्स नूं पता लग जूगा कि भई प्रोडक्टिव साइड केड़ी है केड़ी सोसाइटी वास्ते सानूं की रोल मॉडल होना चाहिए मैं तो इस हक च आया देखो जिदा मैं थोड़ा दो अपने टीचर रोल मॉडल्स दसे ने इसे तरह मेरी जब मैं स्टूडेंट्स नाल गल करदा उन्हें कहना देखो भाई अगर थोड़ा अच्छा टीचर मिलता उन्हें रोल मॉडल बना लो जे थोड़ी जिंदगी च कोई इन्ना अच्छा टीचर नहीं आया फिर तुसी एक सिंथेटिक रोल मॉडल बना लो फिर एक किसी टीचर का एक खूबी ले लो दूजे टीचर की दूजी खूबी ले लो तीजे टीचर की दूजी खूबी ले लो टीचर तो बाद भी थोड़ा इंसान मिलते हैं उन्होंने खूबियां ले लो वो सारे इकट्ठा करके अपना रोल मॉडल बनाओ एंड ट्राई टू फॉलो दैट तुसी इस सोसाइटी नूं देन दे सकोगे ਤੁਸੀਂ ਆਪਣੀ ਜ਼ਿੰਦਗੀ ਨੂੰ ਸਹੀ ਕਰ ਸਕੋਗੇ ਸੋ ਇਹ ਮੀਡੀਆ ਨੂੰ ਥੋੜਾ ਜਿਹਾ ਆਪਣੇ ਟਿਲਟ ਨੂੰ ਠੀਕ ਕਰਨਾ ਚਾਹੀਦਾ ਤਾਂ ਕਿ ਸੋਸਾਇਟੀ ਦੀ ਗਰੋਥ ਜਿਹੜੀ ਆ ਉਹ ਬੈਲੈਂਸਡ ਹੋ ਸਕੇ ਇੱਕ ਪਾਸਾ ਇਹਨਾਂ ਤੁਰਿਆ ਜਾਵੇ ਸਾਰਾ ਐਵਰੀਥਿੰਗ ਇਜ਼ ਨਾਟ ਇੰਟਰਟੇਨਮੈਂਟ ਇੰਟਰਟੇਨਮੈਂਟ ਕਰਨ ਵਾਲੇ ਵੀ ਰਿਸੋਰਸਿਸ ਪੈਦਾ ਕਰਨੇ ਹੁੰਦੇ ਆ ਉਹ ਰਿਸੋਰਸਿਸ ਪੈਦਾ ਕਰਨ ਵਾਲੇ ਵੀ ਜਿਹੜੇ ਬੰਦੇ ਆ ਉਹਨਾਂ ਨੂੰ ਵੀ ਜਿਹੜਾ ਆ ਉਹ ਬੜਾ ਰਾਈਟਲੀ ਪ੍ਰੋਜੈਕਟ ਕਰਨਾ ਬਹੁਤ ਜ਼ਰੂਰੀ ਹੈ ਜ਼ਰੂਰੀ ਹੈ ਡਾਕਟਰ ਸਾਹਿਬ ਕੋਈ ਵੀ ਵਿਅਕਤੀ ਜਿਸ ਸਮਾਜ ਦੇ ਵਿੱਚ ਰਹਿ ਰਿਹਾ ਜਾਂ ਜਿਸ ਪ੍ਰਾਂਤ ਦੇ ਵਿੱਚ ਰਹਿ ਰਿਹਾ ਉੱਥੋਂ ਦੀ ਜਿਹੜੀ ਬੋਲੀ ਆ ਉਸ ਦੀ ਮਾਂ ਬੋਲੀ ਆ ਉਸ ਦੇ ਵਿੱਚ ਉਸ ਵਿਅਕਤੀ ਦੀ ਮਹਾਰਤ ਹੋਣੀ ਬਹੁਤ ਜ਼ਰੂਰੀ ਹੈ ਕੀ ਤੁਸੀਂ ਸਮਝਦੇ ਹੋ ਕਿ ਅੱਜ ਦੀਆਂ ਲੋੜਾਂ ਦੇ ਅਨੁਸਾਰ ਜਿਹੜੀਆਂ ਹੋਰ ਭਾਸ਼ਾਵਾਂ ਨੇ ਮਾਂ ਬੋਲੀ ਤੋਂ ਬਿਨਾਂ ਉਸ ਦਾ ਗਿਆਨ ਹੋਣਾ ਵੀ ਅੱਜ ਦੇ ਵਿਦਿਆਰਥੀ ਲਈ ਜ਼ਰੂਰੀ ਹੈ ਦੇਖੋ ਮੈਂ ਇਹਨੂੰ ਇੱਕ ਸੈਂਟੈਂਸ ਦਾ ਜਵਾਬ ਦੇਣਾ ਚਾਹੁੰਦਾ ਜਿੰਨੀਆਂ ਵੀ ਤੁਹਾਨੂੰ ਲੈਂਗੁਏਜਸ ਆਉਂਦੀਆਂ ਹੋਣਗੀਆਂ ਜੀ ਸਿੱਖ ਸਕੋਗੇ ਆਪਣੀ ਮਾਂ ਬੋਲੀ ਤੋਂ ਗੁਰੇਜ਼ ਕਰਨਾ ਉਸ ਨੂੰ ਛੋਟਾ ਸਮਝਣਾ ਇਹ ਗੁਲਾਮੀ ਦੀ ਨਿਸ਼ਾਨੀ ਹੁੰਦੀ ਹੈ ਜਿੰਨੀਆਂ ਲੈਂਗੁਏਜ ਨੇ ਦੂਜੀਆਂ ਸਿੱਖਣੀਆਂ ਉਹ ਕਾਬਲੀਅਤ ਦੀ ਨਿਸ਼ਾਨੀ ਹੈ ਲੇਕਿਨ ਆਪਣੀ ਲੈਂਗੁਏਜ ਤੋਂ ਛੋਟੀ ਸਮਝਣਾ ਜਾਂ ਉਹਨੂੰ ਨਾ ਸਮਝਣਾ ਉਹਨੂੰ ਹਿੱਚ ਸਮਝਣਾ ਉਹ ਜਿਹੜੀ ਆ ਉਹ ਗੁਲਾਮੀ ਦੀ ਨਿਸ਼ਾਨੀ ਹੁੰਦੀ ਹੈ ਜੀ ਸੋ ਮੇਰੇ ਵਿਚਾਰ ਦੇ ਵਿੱਚ ਹਰ ਪੰਜਾਬੀ ਨੂੰ
ਇਹ ਪ੍ਰਾਂਤ ਦਾ ਗੱਲ ਨਹੀਂ ਹੈ, ਹਰ ਪੰਜਾਬੀ ਦੀ ਮੈਂ ਗੱਲ ਕਰ ਰਿਹਾ ਜੀ। ਮੇਰੇ ਦਿਮਾਗ ਦੇ ਪੰਜਾਬ ਦਰਾ ਖੈਬਰ ਤੋਂ ਲੈ ਕੇ ਦਿੱਲੀ ਦੀਆਂ ਹੱਦਾਂ ਤੱਕ ਹੈ ਜੀ ਸਰ, ਇਧਰੋਂ ਕਸ਼ਮੀਰ ਤੱਕ ਹੈ, ਉਧਰੋਂ ਸਿੰਧ ਤੱਕ ਹੈ ਜੀ ਜੀ ਜੀ। ਇਹ ਪੰਜਾਬ ਹੈ ਜਿਹਨੂੰ ਅਸੀਂ ਟੁਕੜੇ ਕਰ ਕਰਕੇ ਜੁਦਾ ਕਰ ਦਿੱਤਾ ਜੀ ਜੀ। ਇਹਦੀ ਜਿਹੜੀ ਬੋਲੀ ਪੰਜਾਬੀ ਆ, ਉਹਦੇ ਡਾਇਲੈਕਟਸ ਨੇ ਬਾਕੀ ਦੇ ਜੀ, ਹਰਿਆਣਵੀ ਲੈ ਲਓ, ਪਹਾੜੀ ਲੈ ਲਓ, ਇਹ ਲਹਿੰਦੀ ਪੰਜਾਬੀ ਲੈ ਲਓ, ਜਿੰਨੀਆਂ ਇਹ ਡਾਇਲੈਕਟਸ ਨੇ ਜੀ, ਬੇਸਿਕ ਜ਼ਬਾਨ ਜਿਹੜੀ ਪੰਜਾਬੀ ਆ ਜੀ। ਸੋ ਆਪਣੀ ਮਾਂ ਬੋਲੀ ਨੂੰ ਜਿਹੜਾ ਸਮਝਣਾ, ਉਹਦਾ ਆਉਣਾ, ਉਹਨੂੰ ਪੜ੍ਹ ਸਕਣਾ, ਉਹਨੂੰ ਲਿਖ ਸਕਣਾ, ਔਰ ਉਹਦੀ ਹਿਸਟਰੀ ਨੂੰ ਜਾਣਨਾ, ਆਪਣੀ ਜ਼ਬਾਨ, ਆਪਣੀ ਹਿਸਟਰੀ, ਆਪਣਾ ਕਲਚਰ, ਇਹਨੂੰ ਸਮਝਣਾ, ਉਹਦੇ ਉੱਤੇ ਮਾਣ ਕਰਨਾ ਬਹੁਤ ਜ਼ਰੂਰੀ ਆ ਜੀ ਜੀ। ਪਰ ਇੱਥੇ ਖਤਮ ਨਹੀਂ ਹੋ ਜਾਣਾ ਚਾਹੀਦਾ ਜੀ, ਕਿਉਂਕਿ ਅੱਜ ਤਾਂ ਜਿਹੜੀ ਪੰਜਾਬੀ ਜਿਹੜਾ ਸਾਡੀ ਇਹਦੀ ਜਿਹੜੀ ਜਿਹੜਾ ਯੂਸਫੁਲਨੈਸ ਹੈ ਜੀ, ਉਹ ਇੱਥੇ ਤੱਕ ਰਹਿ ਗਈ ਆ, ਢਾਈਆਂ ਦਰਿਆਵਾਂ ਤੱਕ ਜੀ ਜੀ। ਔਰ ਪੰਜਾਬੀਆਂ ਦੇ ਤਾਂ ਪ੍ਰਵਾਸ ਦੇ ਵਿੱਚ ਪੜਾਂ 'ਚ ਬੜੀ ਮਸਲ ਸਟਰੋਂਗ ਹੁੰਦੇ ਆ, ਇੱਥੇ ਬਹੁਤ ਦੂਰ ਜਾਣਾ ਜੀ, ਅਤੇ ਉੱਥੇ ਬਾਹਰ ਜਾ ਕੇ ਪੰਜਾਬੀ ਕੰਮ ਨਹੀਂ ਕਰਦੀ ਜੀ, ਅੰਗਰੇਜ਼ੀ ਜਾਂ ਹੋਰ ਜ਼ਬਾਨਾਂ ਦਾ ਆਉਣਾ ਜ਼ਰੂਰੀ ਹੈ ਜੀ ਜੀ। ਹੁਣ ਜੇ ਮੈਂ ਇਰਾਨ ਦੇ ਵਿੱਚ 5 ਸਾਲ ਕੰਮ ਕੀਤਾ, ਕਿਉਂਕਿ ਮੈਂ ਪਰਸ਼ੀਅਨ ਪੜ੍ਹੀ ਹੋਈ ਸੀ ਜੀ, ਉੱਥੇ ਕੈਨੇਡਾ ਰੁਕੇ, ਮੈਂ ਇਹਨਾਂ ਨਾਲ ਕਨੈਕਟ ਕਰ, ਸਭ ਤੋਂ ਜ਼ਿਆਦਾ ਅਗਰ ਇਰਾਨ ਗੌਰਮੈਂਟ ਦੇ ਨਾਲ ਕਿਸੇ ਦਾ ਕਨੈਕਸ਼ਨ ਸੀਗਾ ਜੀ, ਐਡੀ ਵੱਡੀ ਯੂਐਨ ਦੇ ਵਿੱਚੋਂ, ਤਾਂ ਜੇ ਮੇਰਾ ਇਕੱਲੇ ਦਾ ਸੀਗਾ, ਉਹ ਕਨੈਕਸ਼ਨ ਕੀ ਸੀ, ਜ਼ਬਾਨ ਜੀ ਜੀ, ਫਾਰਸੀ ਜੀ ਸਰ। ਔਰ ਉਹ ਮੇਰੇ ਤੇ ਪੂਰਾ ਮੇਰਾ ਯਕੀਨ ਸੀ, ਕਿਸੇ ਨੇ ਵਰਲਡ ਬੈਂਕ ਨੇ ਕਿਸੇ ਨੂੰ ਵੀ ਡੇਟਾ ਲੈਣਾ, ਮਿਨਿਸਟਰ ਨੂੰ ਕਿਹਾ ਤੁਹਾਨੂੰ ਪਹਿਲਾਂ ਮੈਨੂੰ ਪੁੱਛਣਾ ਦੇ ਦੀਏ ਡੇਟਾ ਜੀ, ਕੁਨੈਕਸ਼ਨ ਸਾਡਾ ਕੀ ਸੀ, ਮੈਂ ਇੰਡੀਆ ਦਾ, ਉਹ ਸਾਡੀ ਜ਼ਬਾਨ ਦੀ ਜ਼ਬਾਨ ਸੀ। ਇਸ ਤਰ੍ਹਾਂ ਹੀ ਜੇ ਪਾਕਿਸਤਾਨੀ ਉੱਥੇ ਸੀਗੇ, ਜਦ ਸਾਨੂੰ ਅਸੀਂ ਮੀਟਿੰਗਾਂ ਕਰਦੇ ਹੁੰਦੇ, ਸਾਨੂੰ ਸੱਦੇ ਸੀ, ਉਹਨੂੰ ਸੱਦੇ ਜੀ, ਇਹ ਸਵਾਲ ਇਹ ਨਹੀਂ ਸੀ ਵੀ ਇੰਡੀਅਨ ਜਾਂ ਪਾਕਿਸਤਾਨੀ, ਸਵਾਲ ਸਿਰਫ ਜ਼ਬਾਨ ਦਾ ਸੀ ਜੀ ਜੀ, ਕਿ ਤੁਹਾਡੀ ਆਪਣੀ ਜ਼ਬਾਨ ਇਹ ਕੁਨੈਕਟ ਕਰਦੀ ਹੈ ਤੁਹਾਨੂੰ ਜੀ ਜੀ। ਸੋ ਜਿੰਨੀਆਂ ਜ਼ਬਾਨਾਂ ਤੁਸੀਂ ਸਿੱਖ ਸਕੋ, ਉਹ ਨਹੀਂ ਤੁਹਾਡੀ ਕੰਪੀਟੀਸ਼ਨ ਹੈ, ਆਪਣਾ ਕੰਪੀਟੈਂਸ ਹੈ, ਲੇਕਿਨ ਆਪਣੀ ਜ਼ਬਾਨ ਤੋਂ ਮੂੰਹ ਨਾ ਫੇਰੋ, ਇਹ ਤੁਹਾਡੀ ਪ੍ਰਾਇਮਰੀ ਜ਼ਬਾਨ ਹੈ। ਬਿਲਕੁਲ ਬਿਲਕੁਲ ਜੀ ਬਿਲਕੁਲ। ਡਾਕਟਰ ਸਾਹਿਬ, ਸਾਡਾ ਜਿਹੜੇ ਅੱਜ ਦੇ ਵਿਦਿਆਰਥੀ ਆ, ਉਹ ਆਪਣੇ ਦੇਸ਼ ਦੇ ਵਿੱਚ ਮਿਹਨਤ ਘੱਟ ਕਰਕੇ ਰਾਜ਼ੀ ਹੈ, ਅਤੇ ਪਰ ਉਹ ਬਾਹਰ ਜਦੋਂ ਚਲੇ ਜਾਂਦੇ ਆ, ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ ਆ, ਉੱਥੇ ਉਹ ਹਰ ਕਿਸਮ ਦਾ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ। ਸੋ ਇਸ ਬਾਰੇ ਤੁਹਾਡੇ ਕੀ ਵਿਚਾਰ ਆ, ਇਹ ਵਿਦਿਆਰਥੀ ਵਰਗ ਲਈ ਬਾਹਰ ਜਾਣਾ ਜਾਂ ਇੱਥੇ ਘੱਟ ਮਿਹਨਤ ਕਰਨਾ ਉਹਦੇ ਹਿੱਤ ਵਿੱਚ ਹੈ, ਜਾਂ ਕੀ ਚਾਹੀਦਾ ਉਹਨੂੰ ਕਰਨਾ? ਇਹ ਵਿਦਿਆਰਥੀ ਵਰਗ ਹੀ ਨਹੀਂ, ਜਿਹੜਾ ਵੀ ਬੰਦਾ ਚਾਹੇ ਵਿਦਿਆਰਥੀ ਹੈ ਜਾਂ ਨਹੀਂ ਵਿਦਿਆਰਥੀ ਆ, ਬਾਹਰ ਜਾ ਕੇ ਕੰਮ ਕਰਦਾ ਜੀ, ਸਫਾਈਆਂ ਵੀ ਕਰਦੇ ਆ ਜੀ, ਜੋ ਵੀ ਕੰਮ ਉਹਨਾਂ ਦੇ ਹੱਥ ਆਉਂਦਾ ਉਹ ਕਰਦੇ ਆ ਜੀ। ਉਹਦੇ 2-3 ਰੀਜ਼ਨ ਨੇ ਜੀ। ਪਹਿਲਾ ਰੀਜ਼ਨ ਤਾਂ ਇਹ ਹੈ ਕਿ ਉੱਥੇ ਜਾ ਕੇ ਕਮਾਈ ਕੀਤੇ ਬਿਨਾਂ ਤੁਸੀਂ ਜੀ ਨਹੀਂ ਸਕਦੇ ਜੀ ਜੀ ਸਰ, ਤੁਸੀਂ ਕਿਸੇ ਦੇ ਡਿਪੈਂਡੈਂਟ ਨਹੀਂ ਹੋ ਸਕਦੇ, ਇੱਥੇ ਮਾਂ ਬਾਪ ਤੁਹਾਡੇ ਬੈਠੇ, ਨਾ ਵੀ ਕੰਮ ਕਰੋ ਅਤੇ ਤੁਸੀਂ ਉਹਨਾਂ ਦਾ ਖਾਣਾ ਖਾਂਦੇ ਉਹਨਾਂ ਕੋਲੋਂ, ਉੱਥੇ ਤੁਹਾਡਾ ਮਾਂ ਬਾਪ ਨਹੀਂ ਬੈਠਾ ਹੁੰਦਾ, ਤੁਸੀਂ ਆਪਣੇ ਪੈਰਾਂ 'ਤੇ ਬੈਠਾ ਹੁੰਦਾ ਜੀ, ਅਤੇ ਇਸ ਕਰਕੇ ਤੁਹਾਨੂੰ ਕੰਮ 'ਤੇ ਕਰਨਾ ਹੀ ਪੈਂਦਾ ਜੀ, ਔਰ ਜਿੰਨੀ ਕੁ ਤੁਹਾਡੀ ਕੈਪੇਬਿਲਿਟੀ ਆ, ਜਿੰਨੇ ਕੁ ਉਹਦੇ ਮੁਤਾਬਕ ਤੁਹਾਨੂੰ ਕੰਮ ਕਰਨਾ ਪੈਂਦਾ ਜੀ। ਜੇ ਬੰਦਾ ਬਿਲਕੁਲ ਅਨਪੜ੍ਹ ਗਿਆ, ਤਾਂ ਉਸ ਬੰਦੇ ਨੇ ਤਾਂ ਫਿਰ ਉਹ ਸਫਾਈਆਂ ਦੇ ਕੰਮ ਹੀ ਕਰਨੇ ਹਨ, ਜਾਂ ਮਿਹਨਤ ਕਰਨੀ ਆ ਦੂਸਰੀ ਜੀ। ਜਿਹੜਾ ਬੰਦਾ ਪੜ੍ਹਿਆ ਲਿਖ ਗਿਆ, ਥੋੜ੍ਹੀ ਦੇਰ ਬਾਅਦ ਕੇ ਉਹਨੂੰ ਜਿਹੜੀ ਸਰਵਿਸ ਜਾਂ ਜੋ ਕੰਮ ਵੀ ਪੜ੍ਹਿਆ ਲਿਖਿਆ ਵਾਲਾ ਮਿਲ ਜਾਂਦਾ ਜੀ। ਇੱਕ ਤਾਂ ਬਾਅਦ ਜਿਹੜੀ ਹੈਗੀ ਆ ਕਿ ਤੁਹਾਨੂੰ ਕੰਮ ਮਿਲ ਜਾਂਦਾ, ਜਿੰਨੀ ਕਿ ਤੁਹਾਡੀ ਕਪੈਸਿਟੀ, ਉਹਦੇ ਮੁਤਾਬਕ ਥੋੜ੍ਹਾ ਬਹੁਤਾ ਖੱਜਲ ਖੁਆਰ ਹੋ ਕੇ ਉਹ ਕੰਮ ਤੁਹਾਨੂੰ ਸਹੀ ਮਿਲ ਜਾਂਦਾ ਜੀ ਜੀ। ਦੂਜੀ ਚੀਜ਼ ਹੈ ਕਿ ਉੱਥੇ ਜਿਹੜੀ ਆ ਤੁਹਾਨੂੰ ਪੇਮੈਂਟ ਜਿਹੜੀ ਆ, ਤੁਹਾਡੀ ਰਿਵਾਰਡ ਹੈ ਜੀ, ਉਹ ਠੀਕ ਮਿਲਦਾ ਜੀ। ਫਿਰ ਤੁਹਾਡਾ ਕੰਪੀਟੀਸ਼ਨ ਦੇ ਵਿੱਚ ਵੀ ਤੁਸੀਂ ਆਪਣਾ ਫੇਅਰਲੀ ਅੱਗੇ ਜਾ ਸਕਦੇ ਹੋ ਜੀ। ਸੋ ਸੋਸਾਇਟੀ ਉਹ ਕੰਪੀਟੀਟਿਵ ਹੈ ਜੀ, ਦੂਜੇ ਚਾਹੇ ਤੁਸੀਂ ਇੰਗਲੈਂਡ ਚਲੇ ਜਾਓ, ਚਾਹੇ ਤੁਸੀਂ ਅਮੈਰੀਕਾ ਚਲੇ ਜਾਓ, ਯੂਰਪ ਚਲੇ ਜਾਓ, ਆਸਟ੍ਰੇਲੀਆ ਚਲੇ ਜਾਓ ਜੀ, ਉਹਨਾਂ ਦੇ ਕੁਛ ਇੱਕ ਵੈਲਿਊਜ਼ ਨੇ ਜੀ, ਜ਼ਿੰਦਗੀ ਉੱਥੇ ਸੁਖਾਲੀ ਹੈ ਜੀ ਜੀ, ਅਤੇ ਇਹ ਤੁਹਾਡਾ ਕੰਮ ਹੈ, ਤੁਸੀਂ ਕਮਾਉਂਦੇ ਆ, ਜ਼ਿੰਦਗੀ ਸੁਖਾਲੀ, ਇਸ ਕਰਕੇ ਲੋਕ ਬਾਹਰ ਜਾਂਦੇ ਆ ਜੀ ਜੀ। ਪਰ ਉਹ ਲੋਕ ਇਹ ਨਹੀਂ ਕਿ ਬੜੀ ਖੁਸ਼ੀ ਨਾਲ ਜਾਂਦੇ ਆ ਉੱਥੇ, ਆਪਣਾ ਦੇਸ਼ ਛੱਡ ਕੇ, ਆਪਣੇ ਮਾਂ ਬਾਪ, ਆਪਣੇ ਭੈਣ ਭਰਾ, ਆਪਣੇ ਰਿਸ਼ਤੇਦਾਰਾਂ ਨੂੰ ਛੱਡ ਕੇ ਜਾਣਾ ਸੌਖਾ ਨਹੀਂ ਜੀ ਜੀ। ਇਹ ਜਿੱਦਾਂ ਦਰਖਤ ਨੂੰ ਟਾਹਣੀ ਟੁੱਟਦੀ ਹੈ, ਇੱਦਾਂ ਟੁੱਟਦਾ ਉੱਥੇ ਜਾ ਕੇ ਬਿਲਕੁਲ, ਲੇਕਿਨ ਮਜਬੂਰੀਆਂ ਨੇ, ਕਿਉਂ ਉਹਨਾਂ ਨੇ ਆਪਣਾ ਜ਼ਿੰਦਗੀ ਬਣਾਉਣੀ ਹੈ ਆਪਣੀ। ਹੁਣ ਇੱਥੇ ਮੈਂ ਐਗਜ਼ਾਮਪਲ ਤੁਹਾਨੂੰ ਦੇਣਾ ਜੀ, ਕਿ ਮੇਰਾ ਗ੍ਰੈਂਡ ਸਨ ਸੀ ਇੱਥੇ ਜੀ, ਉਹ ਲੰਡਨ ਤੋਂ ਆਪਣੇ ਮਾਸਟਰ ਡਿਗਰੀ ਉਹਨੂੰ ਕੀਤੀ, ਮੈਂ ਉਹਨੂੰ ਇੱਥੇ ਬੁਲਾ ਲਿਆ ਜੀ, ਉਹ 6-7 ਸਾਲ ਉਹਨੇ ਕੰਮ ਕੀਤਾ, ਬਟ ਡਿਸਸੈਟਿਸਫਾਈਡ ਹੋ ਗਿਆ ਜੀ, ਜਿੰਨਾ ਉਹਦੀ ਮਿਹਨਤ ਸੀ, ਜਿੰਨੀ ਉਹਦੀ ਕਾਬਲੀਅਤ ਸੀ ਉਹਦੇ ਮੁਤਾਬਕ ਨਹੀਂ ਆ, ਮੈਂ ਤਾਂ ਉਹਨੇ ਇਜਾਜ਼ਤ ਮੰਗੀ ਜੀ, ਕਿਉਂਕਿ ਮੈਂ ਤਾਂ ਸਭ ਘੁੰਮ ਕਾ ਕੇ, ਜੋ ਵੀ ਹੋਵੇ ਆਇਆ, ਮੇਰਾ ਲੜਕਾ ਵੀ ਇੱਥੇ ਆ ਗਿਆ, ਮੇਰਾ ਗ੍ਰੈਂਡ ਸਨ ਸੀ, ਉਹਨੂੰ ਵੀ ਇੱਥੇ ਚਾਹੁੰਦੇ ਸੀ, ਪਰ ਵੀ ਕੁਡਨਟ ਸਟੈਂਡ, ਅਸੀਂ ਉਹਦੇ ਰਾਹ ਦੇ ਵਿੱਚ ਸਟੈਂਡ ਨਹੀਂ ਕਰ ਸਕੇ ਜੀ, ਉਹਦੀ ਕੰਪਿਊਟਰ ਨੇ ਇੱਥੋਂ ਬੈਠੇ ਨੇ, ਆਪਣੀ ਸਾਰੀ ਫੈਮਿਲੀ ਦੇ 2 ਬੱਚੀਆਂ ਛੁੱਟੀਆਂ, ਇੱਥੋਂ PR ਲੈ ਲਿਆ ਆਸਟ੍ਰੇਲੀਆ ਦਾ, ਅੱਛਾ ਜੀ, ਹੁਣ ਉੱਥੇ ਜਾ ਕੇ ਦੋਨੋਂ ਕੰਮ ਕਰਦੇ ਆ ਜੀ,
एक अपना ऑस्ट्रेलियन काउंसिल ऑफ एजुकेशन रिसर्च काम करता, दूजी लड़की जिहड़ी उहदी वाइफ है मेरी ग्रेट ग्रैंड डॉटर वह एप्पल च काम करती है, दोनों रल मिला के 16-17 हज़ार डॉलर जो महीने का कमा लेंगे, जिंदगी उन्हें सौखी हुई है, कैरियर बनिया अगो जाके हूँ वह कैरियर इतने नहीं मिलता, मैं उन्होंने कहा नहीं तू वापस आ, ये मेरे वास्ते इनजस्टिस है। सो जब थोड़े कोई कंट्री जो सोसायटी थानू जी अकोमोडेट नहीं कर सकती फिर थानू इतने लोड़ा पिटना नहीं चाहिए कि बहर क्यों चले गए। हाँ ये थानू इतने अपॉर्चुनिटी तुम देंदे हो फिर बंदा बहर चले जाए फिर वो जी गलत, अनफॉर्चुनेटली साड़ी सोसायटी जी है वो ये सिचुएशन क्रिएट नहीं कर सकी कि असि पढ़ाई भी अपने सिर ते कर लईए, काम पढ़ते पढ़ते काम भी कर लईए और उदू बाद अगर कदे डिग्री मिल भी जाए तो एक कागज का टुकड़ा होकर रह जाती है। इतने एमए एमए करने वाले बेलदार की जॉबों वास्ते अपलाई करते हैं, पीएन की जॉब वास्ते पढ़ाई करते हैं, काम करना चाहते हो लेकिन काम है नहीं बिलकुल। फिर दूसरी है तुसी देखो इतो लोग बिहार तो यूपी तो आंदे आ, इत्थे आके किन्नी मेहनत करदे आ, ज्यादा जांदे आ नवें पंजाबे नवें पिंडां पा के चले जांदे आ, उत्थे हैं उत्थे नहीं ये कम करनगे अपनी सोसाइटी दे विच। एक बंदे दी ईगो है जिहड़ी कि उह अपणियां दे विचों उह छोटा नहीं दिखना चाहुंदा, बाहर जाके भावें छोटा काम करने उह कर लैंदा। एक ह्यूमन जिहड़ी आ नेचर है इस नूं तुसीं जिहड़ी आ नूं नलीफाई नहीं कर सकदे। सही गल है डॉक्टर साहब, जांदे जांदे साडे विद्यार्थियों लई असीं तुहाडे तों कोई खास सुनेहा लैणा चाहवांगे जां तुहाडे मन दी गल जिहड़ी तुसीं साडे विद्यार्थी नाल सांझी करना चाहोगे। देखो गल ये आ विद्यार्थी जिहड़ा पीरियड है ना ये बहुत वडमुल्ला पीरियड है जी, इहदे चों एक एक मोमेंट जिहड़ा गुआ जांदा उह मुड़ के तुहाडे पल्ले नहीं पैंदा जी। सो ये पीरियड है जिहदे विच तुसीं अपनी परसनैलिटी नूं डिवेलप करना जी, अपनी नॉलेज नूं इंप्रूव करना जी। सो मेरा तां इको ही आ कि मेहनत करो जी, एजुकेशन नू पढ़ाई नू लाइटली ना लो जी, और ये समझो कि मेरी सारी जिंदगी दा एक बेस बनना जी, इस करके मेहनत करो जी। जी दूजी आ के मैं ये चाहना हर स्टूडेंट जेड़ा जो साइंस दा स्टूडेंट है ते उनू लिटरेचर आर्ट्स दियां पासे भी उन्होंने पढ़ाई थोड़ा बहुत करना चाहिए ताकि पर्सनल डिवेलपमेंट हो। जो आर्ट्स वाले बंदे ने उन्होंने ईजी साइंस भी जी वास्ते भी जिन्हें भी सब्जेक्ट नी ऑबजॉर्व कर सको एक सब्जेक्ट महारत पैदा करो और बाकी सब्जेक्ट अपनी नॉलेज एक्सपेंड करो जिन्नी कर सकते हो वो थोड़ी परसनल डिवेलपमेंट करेगी, और एक्सट्रा करिकुलर एक्टिविटी के जितों तक भी हो सकता हिस्सा जरूर लो। ये जरूरी नहीं कि तुम 100 चो 100 नंबर ही लेने हैं, 100 चो 80 लै भी ठीक है, 100 चो 70 लै भी इतना जो थोड़ी लाइफ के डाइवर्सिफिकेशन है जी, वो ज्यादा जी मैंने रखती है लेटर लाइफ के जो ग्रेड ने सिर्फ एंटर होने वास्ते करते उदू बाद जी काबिलियत है थोड़ी अपनी कपैसिटी है कैपेबिलिटी है वह कम करती है, और कैपेबिलिटी तां डिवेलप होंगी है जो तुम अपने आप को डाइवर्सीफाई करो जो तुम पढ़ते। बिल्कुल जी बिल्कुल डॉक्टर साहब, साडे अध्यापक वर्ग लई भी कोई तुहाडे तों असीं खास सुनेहा चाहवांगे। देखो अध्यापक वर्ग का जितो अध्यापन का काम है ये कोई नौकरी नहीं है जी, जी एक कमिटमेंट है जी, एक सैक्रीफाइस है जी, तुसी बच्चों की परसनैलिटी डिवेलप करनी है जी, उहदे विच तुहाडी अपनी परसनैलिटी नूं तुसी उहनां च इनफ्यूज करना है जी। सो टीचर की जिहड़ी जॉब है यह कोई इहदे विच टीचर की कोई प्राइवेट लाइफ नहीं हुंदी, इट्स लाइक ओपन बुक जी। स्टूडेंट्स जिहड़े ने दे नो द टीचर मोर दैन द टीचर नोज हिमसेल्फ, सो थोड़ी सिर्फ क्लास में ही वाच नहीं होंगे, थोड़े किरदार जरा भी वाच होंगे, तो अपने आप में एक मिसाल के तौर पर पेश करना जी, और अपने स्टूडेंट्स के इंटरस्ट कर लेना यह सब तो जरूरी है जी। जी जिन्हें मेरे स्टूडेंट्स गए मैं कहना कि जब तनखा मैं कि बैंक जाते थे तो मैं अपनी मर्जी ना कहना होंगे भी इदू थले तनखा एक्सैप्ट नहीं करनी जी, ना करना तो वापस आ जाना जी। मैनू यह सवाल किया जाता सीगा कि तुसी अपने स्टूडेंट की जिहड़ी तनखाह आ अपने नालों वाधू मंग लैंदे हो जी, ये थोड़े नालों ज्यादा जानदे आ जी, तो मैं कहा जे सीरियस क्वेश्चन है तो मेरा जवाब यह है कि यस जी, क्योंकि जो कुछ मैनू आता वह मैं 2 सालों के मास्टर डिग्री के मैं इन्होंने पढ़ा दिना जी जी, लेकिन यह नाल 10 प्रोफेसर होना तो पढ़ते हैं जो कि मैनू नहीं पता जी, सो इन्हों की नॉलेज मेरे नालों ज्यादा इस करके मेरे नालों तनखाह ज्यादा रिजर्व करते हैं। सो टीचर शुड लुक टू द स्टूडेंट्स कि उहदा स्टूडेंट उहनां नालों एक्सेल करे जी,
ਉਹ ਕਹਿੰਦਾ ਜਿੱਦਾਂ ਦੀ ਕੋਕੋ ਉਦਾਂ ਦੇ ਕੋਕੋ ਦੇ ਬੱਚੇ ਜੇ ਫਰਜ਼ ਕੀਤਾ ਦੀ ਸਟੂਡੈਂਟਸ ਐਸ ਸਟੂਪਿਡ ਜਿੰਨਾ ਟੀਚਰ ਹੈ ਤਰੱਕੀ ਨਹੀਂ ਹੋ ਸਕਦੀ ਟੀਚਰ ਦੀ ਜਿਹੜੀ ਆ ਮੇਰੀ ਸਲਾਹ ਜਿਹੜੀ ਆ ਉਹਨਾਂ ਨੂੰ ਆਪਣੇ ਜੋ ਮੈਂ ਕਹਿਣਾ ਚਾਹੁੰਦਾ ਇਹ ਕਹਿਣਾ ਚਾਹੁੰਦਾ ਕਿ ਟੀਚਰ ਸ਼ੁੱਡ ਲੁੱਕ ਕਿ ਉਹਦੇ ਜਿਹੜੇ ਬੱਚੇ ਨੇ ਉਹਦੇ ਸਟੂਡੈਂਟਸ ਨੇ ਉਹਦੇ ਨਾਲੋਂ ਜ਼ਿਆਦਾ ਐਕਸੈਲ ਕਰਨ ਅਗਰ ਉਹਨੂੰ ਐਕਸੈਲ ਕਰਦੇ ਆ ਤਾਂ ਉਹ ਕਾਮਯਾਬ ਟੀਚਰ ਹੈ ਅਗਰ ਉਹ ਐਕਸੈਲ ਨਹੀਂ ਕਰਦੇ ਤਾਂ ਉਹ ਕਾਮਯਾਬ ਟੀਚਰ ਨਹੀਂ ਦੂਸਰੀ ਹੈ ਕਿ ਓਨੈਸਟੀ ਔਰ ਇੰਟੈਗਰਿਟੀ ਇੰਟਰੋਡਿਊਸ ਕਰੋ ਬੱਚਿਆਂ ਦੇ ਵਿੱਚ ਇਹ ਬਹੁਤ ਜ਼ਰੂਰੀ ਹੈ ਨਿਰਾ ਸਬਜੈਕਟ ਦਾ ਹੋਣਾ ਨਿਰਾ ਕਮਾਉਣਾ ਹੀ ਨਹੀਂ ਲੇਕਿਨ ਸਵੈ ਮਾਨ ਦੇ ਨਾਲ ਇੰਟੈਗਰਿਟੀ ਨਾਲ ਮਿਹਨਤ ਦੇ ਨਾਲ ਔਰ ਓਨੈਸਟੀ ਨਾਲ ਕਮਾਉਣਾ ਜਿਹੜਾ ਉਹ ਭਾਵੇਂ ਥੋੜ੍ਹਾ ਹੋਵੇ ਉਹ ਜ਼ਿਆਦਾ ਹੁੰਦਾ ਸੋ ਟੀਚਰ ਦੀ ਜ਼ਿੰਮੇਵਾਰੀ ਜਿਹੜੀ ਆ ਬਹੁਤ ਇੰਪੋਰਟੈਂਟ ਹੈ ਨੇਸ਼ਨ ਬਿਲਡਰਸ ਨੇ ਉਹ ਨੇਸ਼ਨ ਨੂੰ ਮਾਰ ਵੀ ਸਕਦੇ ਨੇ ਤਾਂ ਨੇਸ਼ਨ ਨੂੰ ਬਿਲਡ ਵੀ ਕਰ ਸਕਦੇ ਨੇ ਇਸ ਰਿਸਪੋਂਸੀਬਿਲਟੀ ਨੂੰ ਟੀਚਰ ਨੂੰ ਸਮਝਣਾ ਚਾਹੀਦਾ ਇਟਸ ਨਾਟ ਏ ਜੋਬ ਫਾਰ ਸੈਲਰੀ ਇਟਸ ਏ ਕਮਿਟਮੈਂਟ ਇਟਸ ਏ ਸੈਕਰੀਫਾਈਸ ਬਿਲਕੁਲ ਜੀ ਬਿਲਕੁਲ ਡਾਕਟਰ ਸਾਹਿਬ ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਵਿਦਿਆਰਥੀਆਂ ਲਈ ਸਾਡੇ ਅਧਿਆਪਕਾਂ ਲਈ ਕੱਢਿਆ ਇਸ ਲਈ ਅਸੀਂ ਆਪਣੀ ਟੀਮ ਵੱਲੋਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਸੋ ਆਸ ਕਰਦੇ ਹਾਂ ਕਿ ਸਾਡਾ ਜਿਹੜੇ ਵਿਦਿਆਰਥੀ ਵਰਗ ਆ ਇਹ ਤੁਹਾਡੇ ਵਿਚਾਰਾਂ ਤੋਂ ਬਹੁਤ ਕੁਝ ਸਿੱਖਣਗੇ ਨਹੀਂ ਮੇਰਾ ਮੇਰਾ ਸੁਭਾਗ ਹੈ ਇਹ ਕਿ ਤੁਸੀਂ ਮੈਨੂੰ ਟੀਚਰ ਔਰ ਸਟੂਡੈਂਟਸ ਦੇ ਰੂਬਰੂ ਕੀਤਾ ਜੇ ਮੇਰੀਆਂ ਗੱਲਾਂ 'ਚੋਂ ਕੋਈ ਗੱਲਾਂ ਨਾ ਚੰਗੀਆਂ ਲੱਗਣ ਉਹਨਾਂ ਨੂੰ ਛੱਡ ਦਿਓ ਜਾਂ ਉਹਨਾਂ 'ਚੋਂ ਕੋਈ ਚੰਗੀ ਗੱਲ ਤੁਹਾਡੇ ਪੱਲੇ ਪੈ ਜਾਏ ਉਹਨਾਂ ਜ਼ਿੰਦਗੀ ਬਣ ਸਕੇ ਤਾਂ ਮੇਰੇ ਨਾਲੋਂ ਖੁਸ਼ਕਿਸਮਤ ਕੋਈ ਨਹੀਂ ਹੋਏਗਾ ਮੈਂ ਸਮਝਦਾ ਕਿ ਮੈਂ ਆਪਣੀ ਕੰਟਰੀਬਿਊਸ਼ਨ ਕਰਤੀ ਅਗਰ ਕਿਸੇ ਦੇ ਪੱਲੇ ਕੋਈ ਚੰਗੀ ਚੀਜ਼ ਮੇਰੀ ਇਸ ਵਿਚਾਰ ਤੋਂ ਪਵੇ ਥੈਂਕ ਯੂ ਸਰ ਸ਼ੁਕਰੀਆ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੇਰੇ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਮਾਈ ਬੈਸਟ ਵਿਸ਼ਿਜ਼ ਫਾਰ ਸਟੂਡੈਂਟਸ ਐਂਡ ਦੀ ਟੀਚਰਸ ਅਮਨਦੀਪ ਸਿੰਘ ਔਰ ਵਰਿੰਦਰ ਕਾਲੀਆ ਜੀ ਮੈਂ ਤੁਹਾਡੀ ਇਸ ਐਫਰਟ ਨੂੰ ਬਹੁਤ ਐਪਰੀਸ਼ੀਏਟ ਕਰਦਾ ਕਿ ਤੁਸੀਂ ਆਪਣੇ ਖਰਚ ਦੇ ਉੱਤੇ ਇਹ ਮਿਹਨਤ ਕਰਕੇ ਆਪਣੇ ਜਿਹੜੇ ਤੁਸੀਂ ਇਹ ਪ੍ਰੋਗਰਾਮ ਬਣਾ ਰਹੇ ਹੋ ਇਹਦੇ ਨਾਲ ਜਿਹੜਾ ਸਟੂਡੈਂਟ ਵਰਗ ਨੂੰ ਔਰ ਟੀਚਰ ਵਰਗ ਨੂੰ ਇੱਕ ਤੁਸੀਂ ਸੇਧ ਦੇ ਰਹੇ ਹੋ ਇਹ ਮੇਰੇ ਖਿਆਲ 'ਚ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਆ ਤੁਹਾਡੀ ਸੁਸਾਇਟੀ ਨੂੰ ਬਿਲਡਅਪ ਕਰਨ ਲਈ ਔਰ ਮੈਂ ਪੂਰਾ ਐਪਰੀਸ਼ੀਏਟਿਵ ਹਾਂ ਇਹਦੇ ਬਾਰੇ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਨੂੰ ਹਰ ਸਟੈਪ ਦੇ ਉੱਤੇ ਕਾਮਯਾਬ ਮਿਲੇ ਔਰ ਇਹ ਜੋ ਤੁਹਾਡੀ ਕੰਟਰੀਬਿਊਸ਼ਨ ਹੈ ਉਹ ਕਿਤੇ ਰੈਕੋਗਨਾਈਜ਼ ਹੋਵੇ ਇਹ ਮੇਰੀ ਦਿਲੀ ਖਾਹਿਸ਼ ਹੈ ਪਿਆਰੇ ਵਿਦਿਆਰਥੀਓ ਅਤੇ ਅਧਿਆਪਕ ਸਾਥੀਓ ਇਹ ਸੀ ਸਾਡੀ ਇੱਕ ਵਿਸ਼ੇਸ਼ ਮੁਲਾਕਾਤ ਡਾਕਟਰ ਸਿਦਾਰਤ ਸਿੰਘ ਜੌਹਲ ਸਾਹਿਬ ਹੋਰਾਂ ਦੇ ਨਾਲ ਇਹ ਮੁਲਾਕਾਤ ਤੁਹਾਨੂੰ ਕਿੱਦਾਂ ਲੱਗੀ ਇਸ ਬਾਰੇ ਤੁਸੀਂ ਆਪਣੇ ਸੁਝਾਅ ਆਪਣੇ ਵਿਚਾਰ englishlearnersworld@gmail.com ਤੇ ਭੇਜ ਸਕਦੇ ਹੋ ਅਸੀਂ ਤੁਹਾਡੇ ਸੁਝਾਵਾਂ ਦਾ ਸਵਾਗਤ ਕਰਾਂਗੇ ਸਤਿ ਸ਼੍ਰੀ ਅਕਾਲ